जस टीवी देख रहे हो तुसी, मैं केपी सिंह टू द पॉइंट वे तुहाड़ा सब का स्वागत करता। पंजाब दे विच पंजे लई बड़ियां मुश्किलां खड़ियां हुई हैं ते इस पंजे दियां मुश्किलां हल करने के लिए प्लानिंग भी की जा रही है। मैराथन मंथन चल रहा है तो इस मंथन के विचाले कितने टाइम पास तो नहीं किया जा रहा, जां पंजाब लई वाकई ये पार्टी है जिहड़ी संजीदा नज़र आ रही है। बहुत सारे सवाल है तो पर इस सारे सवालों के विचाले कांग्रेस किहड़ा फार्मूला लैके आऊगी, की कांग्रेस कोई फार्मूला है क्या, कैप्टन अमरिंदर सिंह का कोई बदल है क्या, जां इहो जिहा कोई फार्मूला हैगा जिहदा कैप्टन अमरिंदर सिंह नूं हुण रोक के 2022 दे लई कोई होर कप्तान अगे कर दिता जाए। यह सारे सवाल होने लाजमी है। वड्डा सवाल इक्को पुछांगे, पंजे कोले पंजाब लई कीहड़ी पॉलिटिक्स। चर्चा शुरू करने तो पहला पंजे कोले जिहड़े पंज फार्मूले जिन्हां ते चर्चा हो सकती है, जिन्हां ते चर्चा हो रही है, जिन्हां ते संभावना बन सकती है, पंज फार्मूले तुहानू दस दिए। कैबिनेट विच रुसिया नूं मौका देना, हालांकि लगातार यह गल कही जा रही है कि यह तो एक PR वाली खबर हुंदी है, पर कैबिनेट विच अखीरले 6-7 महीने विच किसी रुसिया नूं मौका दे के कुछ चीज़ां हल की जा सकती हैं, इहदे बारे विचार होना चाहिए। दो उप मुख्यमंत्री लगाने कि ये फार्मूला फिट किया जा सकता, दो उपमुख्यमंत्री लगा दिए जाए, कैप्टन अमरिंदर सिंह के नाल कोई दलित भाईचारे का आगू भी उन्हें लगा दिया जाए, कि यहोजी संभावना हैगी है, दलित आगू इस बहाने मनाया जा सकता है। बहुत सारे यहोजे सवाल भी उठ रहे हैं। पंजाब पार्टी प्रधान बदलना, क्योंकि संगठन की मजबूती के लिए कैप्टन अमरिंदर सिंह की ताकत नूं थोड़ा जिहा घट करने के लिए पंजाब के प्रधान बदलना चाहिए। यह सवाल भी अगे आ रहा है कि सुनील जाखड़ की बजाय कोई होर सूबा प्रधान ला के 2022 लई तैयारी की जाए। बागी धड़िआं नूं 2022 विच पहल देना, बागी धड़िआं का मतलब यह है कि 2022 विच पहल देना मतलब है कि उन्होंने धड़े के विचाले जे टिकटां की वंड वेले उन्होंने मजबूती देना। यह सवाल भी अगे आ रहा है, चाहे उन्हें सिद्धू धड़ा, चाहे बाजवा धड़ा, चाहे दूलो धड़ा, कोई भी धड़ा हो, बाकी धड़िआं दे विच जिन्हां दा नाम शुमार हो रहा है। तो सब तो वड्डा पंजवां जिहड़ा फार्मूला वो है कि चोण मैनीफेस्टो विच कीते वादे पूरे करने, तो उन्हां विच सब तो वड्डा वादा बेअदबी नाल जुड़े मामलों नूं हल करना, दोषियों नूं सज़ा दिवाना। यह पंजवां फार्मूला जिनते पंजाब कांग्रेस जां दिल्ली हाईकमान मंथन करन विच लगी हुई है। तीन मैंबरी कमेटी बनी हुई है। तो वड्डा सवाल इक्को पुछांगे, वड्डा सवाल असीं इह पुछांगे कि 2022 दे सियासी दंगल लई 2021 कांग्रेस किहड़ा फार्मूला लभण च लगी। इस सवाल ते चर्चा करांगे, पैनल साडा मौजूद है, इन्हां विच कोई पोलिटिकल परसनैलिटी नहीं हैगी, अज ये पोलिटिकल एनलिस्ट ने सारे मैं उन्हां दा तारुफ करवाउणा, तो उस बाद चर्चा शुरू करते। प्रोफेसर मनजीत सिंह पोलिटिकल एनलिस्ट ने, प्रोफेसर PS भोगल ये पोलिटिकल एनलिस्ट ने, प्रोफेसर कुलदीप सिंह पोलिटिकल एनलिस्ट ने, मालविन सिंह माली पोलिटिकल कमेंटेटर ने, लगातार सोशल मीडिया से पोस्टा पाते रहते हैं व्डिया व्डिया, तो इन्हों तो इन्हों इस करके सद्या। तो बाकी तिने मेहमान है, ये राजनीति शास्त्र दे विद्यार्थी तैयार करते हैं, तो हूँ राजनीति शास्त्र के विद्यार्थियों को की समझाएंगे, क्योंकि पंजाब बुरी तरह फसया हुआ। प्रोफेसर मनजीत सिंह सब तो पहला तुहाडा शुरू कर दें, पंजे कोले किहड़े पंज फार्मूले, जिहड़े पंज फार्मूले उन्होंने किसी एक नाल इतफाक रखते हो तुसीं? जरूरी नहीं है, जो सत्ता का रस्साकशी शुरू हो जाती है तो वह पंजा चो कुछ ना कुछ लिया जा सकता हों, किसी एक नू लिया जा सकता, पर ज्यादा प्लॉजीबल मैनू यह लग रहा है कि प्रधान नू ते नहीं छड़नगे, क्योंकि वह शरीफ ते एक बैलेंस्ड प्रधान हैगा, जिहदी मेरा ख्याल एक लिंक चंगा हैगा, एक पासे कैप्टन ना उन्होंने ठीक ठाक आ, बोलबाला तो है ही आ, मतलब घट्टो घट बोल लेंदे आ, ते सेंटर का भी वह थापड़ा हैगा, इसलिए वह तो वो ना वधिया, तो शायद सूटेबल प्रधान उन्होंने ना मिले। पर जिहड़ी तुसीं नंबर दो ते गल दसी सी, कैबिनेट विच थोड़ा बहुत उपर थले हो जाए तो वह कोई जगह नहीं है बहुती, क्योंकि जिन्ने क भरने से पहला भरे हुए आ, पर दो चीफ मिनिस्टर वाला फार्मूला मैनू लगता वह काफ़ी, दो डिप्टी चीफ मिनिस्टर वाला जी, दो डिप्टी चीफ मिनिस्टर, हाँ सॉरी दो चीफ मिनिस्टर वाला फार्मूला वो काफी कारगर साबित हो सकता है, क्योंकि ओदे नाल दोवें तेरी खुश हो जाएंगे, क्योंकि फिर वो 50-50% चीफ मिनिस्टर डिप्टी चीफ मिनिस्टर लगनगे, क्योंकि जे तुसी चार डिप्टी चीफ मिनिस्टर बनाउने आ ते इहदा मतलब आ कि वो रुतबे चार जगह हो गए, फिर 25-25% एक कला कला चीफ मिनिस्टर डिप्टी चीफ मिनिस्टर लगूगा। इसलिए इहदे नाल दो मसले हल होणगे, एक तो जिहड़ा BJP पत्ता खेल रही है कि असी दलित चीफ मिनिस्टर बनाउणा, उन्होंने कहा कि तुसी दलित चीफ मिनिस्टर बनाउणा, अकालियां ने डिप्टी चीफ मिनिस्टर अनाउंस किया, तो असी हुणे ही बनाउणे आ, तुसी कित्थे जाणे, उहदे नाल चन्नी होर सारे वेरखा उन्हां नूं थोड़े पट्ठे पै सकदे आ। दूसरा जिहड़े साडे नवजोत सिंह सिद्धू आ, क्योंकि उन्होंने कहेंगे देखो जी तुम डिप्टी चीफ मिनिस्टर चाहते थे, तुम असं बनाता, हूँ असी नाल दलित बनाइए, किसी औरत भी तीजा बना लीए, तुम्हें की दिक्कत है, तुम अपना जो
पत्ता साढ़े सामने रखा से वह असं पूरा कर दे ते मैनूं लगता है यहोजा कोई ना कोई करनगे पर बड़ी अफसोस वाली गल एक तरीका है जो कि देश के पंजाब यहोजियां दुर्दशा विचों दी लंघ रहा होवे बीमारी दी हालत हुण घर घर बीमारी फैली होवे और तुसीं अपणियां अहुदियां लई गद्दियां लई तुहानूं तुहाडे कोल पार्टी नहीं सांभी जांदी बैठ के अपना घर च आप अपना काम सवारो तां की काम है तुसीं भज के दिल्ली नूं पहुंच जांदे आ जिवें किते मास्टर जी कोल शिकायत लाउण जांदे आ ते बिल्कुल तरीके पार्टियां दे ठीक नहीं मैनूं बिल्कुल पसंद नहीं। इह तुहाडा अहम नुक्ता प्रसम जी सिंह असीं लगातार इह चर्चा विच उठाउंदे रहे आ ते सारे मेहमान तुसीं आपदा इंडिपेंडेंटली जिहड़ी मर्जी राय रख सकदे हो। माली साहब माली साहब पांच फार्मूले है जिहड़े जिन्हां ते मंथन चलता पिया इन्हां विचों केड़ा फार्मूला तुहानूं सूटेबल लगता पिया? मतलब ये जो फार्मूले ने ये जी असल च लड़ाई आ जो समस्या ने ये कोई भी फार्मूला उहदा हल नहीं करता। समझण वाली गल ये है भी जिन्नी समाजिक तब्दीली आई आ राजसी तब्दीली आई आ हर थां ते उस तब्दीली नूं ढुकमां हुंगारा देण दी लोड आ क्योंकि 2022 दी चोण आ रही आ एक वखरिया गलां ने वादे कि करने ने होर लोगों भरमा कि पचला कि पर 2022 दे विच हर एक पार्टी की यह लोड़ आ भी वह अपनी नीतियां पेंतड़े ते कार्यशैली च की तब्दीली करती है ता कि बदली हुई हालत में चाहे वह करोना नाल पैदा हुई है चाहे किसान अंदोलन पैदा हुई है उन्होंने संबोधित होया जा सके। वड्डी गल आ जिहड़ी वह मौजूदा अहुदिआं की लड़ाई नहीं है जे मौजूदा अहुदिआं की लड़ाई होंदी है कदों दी हल हो जाती होंगी लड़ाई आ 2022 दी चोण दे विच साडा सियासी राह सियासी पेंतड़ा की होवे पार्लीमेंटरी बोर्ड बनाउणा टिकटां दी वंड वाली कमेटी बनाउणी आ ओह इक ताकतवर आ तुसीं इक कैंपेन कमेटी बनाउणी आ ओह इक ताकतवर आ जिहड़ी इह दस्सू वी आउण वाले भविख दे विच जिहड़ी सरकार बननी आ चोण जितनी आ उहदे किहड़े किहड़े मूहरले मलाह होणगे हुणे उहदे दी वंड हुणे डिप्टी बनाउणा इहदे ना इह समस्या ते फिर तुसीं इक फार्मूले विच तां आ गए ना माली साहब तुसीं इक फार्मूले विच तां आ गए ना एक फार्मूला भी है कि बागी धड़िआं नूं 2022 विच पहल देना टिकटां दी वंड वेले उहनां नूं मौके देने तुसीं एक फार्मूले विच तां आ गए ना माली साहब? नहीं मैं दूजे च भी आउणा हाँ भी डिप्टी सीएम आ जिहड़ा दलित बनाया जा सकदा दो बनाउण दा कोई तुक नहीं कोई मतलब नहीं हाँ डिप्टी सीएम की हुंदा जी जदों बीबी रजिंदर कौर भट्ठल ने एड्डी वड्डी बगावत करके ਇਹ ਉਹਦਾ ਲਿਆ ਸੀ ਤਾਂ ਕੈਪਟਨ ਨੂੰ ਕਿਸੇ ਨੇ ਸਵਾਲ ਪੁੱਛਿਆ ਜੀ ਕੀ ਤਬਦੀਲੀ ਆਈ ਕਹਿੰਦੇ ਪਲੇਟ ਬਦਲ ਗਈ ਨੇ ਪਲੇਟ ਬਦਲ ਗਈ ਹੋਰ ਕੀ ਤਬਦੀਲੀ ਹੋਣੀ ਹੁੰਦੀ ਹੈ ਤਾਕਤਾਂ ਕਿਹਦੇ ਕੋਲੇ ਨੇ ਐਕਸਰਸਾਈਜ਼ ਕੌਣ ਕਰਦਾ ਗੱਲ ਅਸਲ ਚ ਹੋਇਆ ਉਹਦੇ ਖਾਤਰ ਹੁਣ ਕੋਈ ਕੀ ਅਮਰਿੰਦਰ ਦੀ ਕਾਰਗੁਜ਼ਾਰੀ ਤੇ ਸਿਰਫ ਕਾਰਗੁਜ਼ਾਰੀ ਤੇ ਹੀ ਚੋਣ ਲੜੀ ਜਾਵੇ ਜਾਂ ਅਮਰਿੰਦਰ ਦੀ ਪ੍ਰਸ਼ਾਸਨਿਕ ਯੋਗਤਾ ਉਸ ਤੇ ਹੀ ਚੋਣ ਲੜੀ ਜਾਵੇ ਜਾਂ ਇਸ ਪ੍ਰਸੰਗ 'ਚ ਕੋਈ ਨਵੀਆਂ ਤਬਦੀਲੀਆਂ ਨਵੀਆਂ ਤਾਕਤਾਂ ਨੂੰ ਅੱਗੇ ਲਿਆਂਦਾ ਜਾਵੇ अपनी पार्टी दे क्राइसिस नूं मैनेज करना दूसरा है अपने जिहड़े कमिंग इलेक्शन हैगे है उहनां दे लई जिहड़ा है पार्टी नूं लोगों दी नज़रां दे विच जिहड़ा हैगा वह पेश करना कि असीं तुहाडे आ काम कीते। जित्थों तक पार्टी दे क्राइसिस दी मैनेजमेंट गल हैगी है उत्थे जिस तरह प्रोफेसर मनजीत सिंह ने भी कहा कि इन्हां दे विचों किसी एक जां एक तों वधेरे इशू जिहड़े कोई पैंतरेबाजी की जा सकती है। मैनूं इह लगदा है कि जिहड़ा डिप्टी चीफ मिनिस्टर वाला अहुदा हैगा उहदे बारे सोचा जा सकता है कांग्रेस पार्टी वल्लों और जित्थों तक दलित फेस की गल है उहदी संभावना नूं रूल आउट नहीं किया जा सकता कि एक तो यह है कि जिहड़े दलित MLAs ने काफ़ी नाराज तो सारे ही ने लेकिन उन्होंने नाराजगी थोड़ा जहा हैंडल किया जा सकता उस इशू नूं किसी एक दलित MLA नूं डिप्टी चीफ मिनिस्टर बना के लेकिन कुल मिला के कांग्रेस पार्टी जिहड़ी है वो ये चाहती है कि कोई एक इस तरह का प्लॉसिबल फेस जिहड़ा हैगा एक एक्सैप्टेबल फेस इदां दा नाल लिआंदा जावे क्योंकि ये ऑलरेडी अनाउंस कर चुके हैं कि जी अगले इलैक्शन कांग्रेस कैप्टन अमरिंदर सिंह की अगुवाई लड़े जाएंगे जिथों साबित है कि चीफ मिनिस्टर नहीं बदलिया जाएगा लेकिन वो नाल नाल एक पैरल इस तरह का चेहरा कांग्रेस पार्टी लभ रही है जिहड़ा लोगों जिहदे जिहनूं नाल लैके लोगों च जा सके
और नाल दी नाल जिस तरह किया गया कि अपने मैनीफेस्टो का भी कोई ना कोई मेजर मेजर इशू जिहड़ा है उन्हें इंप्लीमेंट किया जाए ताकि लोगों के विच द्वारा तो जिहड़ी है क्रेडिबिलिटी बनाई जा सके। सो इस चीज़ों के उत्ते कांग्रेस पार्टी विचार कर सकती है। ठीक है, मैं एक छोटा ब्रेक लूँगा, ब्रेक तो वापस आवेंगे, प्रोफेसर कुलदीप सिंह तो भी राय लेनी है। पंजे को पंजाब की कि पॉलिटिक्स है की है, बहुत सारे सवाल है कि है फार्मूले है कि है, पर इस फार्मूले के पंजाब के मसले हल हो जाएंगे या सिर्फ पंजाब कांग्रेस के मसले हल होंगे, सवाल यह भी है। वापस आ रहे हैं, एक बार फिर थोड़ा स्वागत करते हैं। तो प्रोफेसर कुलदीप सिंह साडा मौजूद है कि है, प्रोफेसर कुलदीप सिंह अभी सवाल दस दिए पहले दर्शकों, उस तो बाद मैं थोड़े को आ रहा। सवाल असं ये पूछ रहे हैं कि 22 के सियासी दंगल लिए 21 कांग्रेस केड़ा फार्मूला लभन च लगी है। प्रोफेसर कुलदीप सिंह पहला सर तुम इन्होंने पांच फार्मूलों की अपनी राय दे दो, उस तो बाद मैं सवाल ओपन कर दूंगा। देखो जी गल है कि जी मुद्दे साथियों ने रेज किए ने, जिथों तक तो सूबे के अंदर किसी बदलाव की गल है वह चीज़ होर है। जी बदलाव असं कांग्रेस के अंदर की गल करते हैं वह तो बड़िया सीमित जिहड़ियां आप कह सकते हैं संभावनावां ने। हाँ मैनू भी यह लगता है कि दलित नूं चीफ मिनिस्टर बनाया जा सकता है जी। सर तुसीं सारे मैनूं लगता है कैप्टन अमरिंदर सिंह नूं लोन ते लगे होए हो, जबकि कांग्रेस रूल आउट करदी पई है। नहीं मैं कैप्टन अमरिंदर सिंह नूं नहीं ला रहा जी, मैं कहना कि दलित नूं डिप्टी चीफ मिनिस्टर बनाउण दी संभावना इस करके हैगी है कि भाई देखो बीजेपी ने वादा किया उन्हें तो जितना नहीं पंजाब च है जी, तो अकाली दल ने वादा किया है डिप्टी सीएम का कल नूं असीं तो अज ही बनाता। देखो ये जिहड़ी गल साडे बाकी साथियों ने भी कही है डिप्टी सीएम नाल कोई कांग्रेस के अंदर बड़ी वड्डी तब्दीली नहीं आ जाणी, ये कई चीज़ों की एक संबोलिक वैल्यू होंगी है कि जे तुसी फॉर एग्जाम्पल ये कहने हो कि पंजाब में 33-34% दलितों की पापूलेशन है तो वो एक एक अपने अपनी किस्म की महत्ता बन जाती है। मैं जी गल करना चाहना वही वो है भी जदों सूबे के अंदर राजनीतिक बदलाव दियाँ होर संभावनावां पैदा हो गई ने, जिवें साढ़े दोस्त रणजीत सिंह ज्यादा जानते हैं कि मैनू ये लगता है कि किसानों की जी एडा लम्मा चौड़ा संघर्ष है उहदे विचों भी कोई बदलवा रूप निकल सकता है। तो बाकी हो सी जिथों तक पिछलिया सरकारां दी परफॉर्मेंस का संबंध है उहदे आधार ते पंजाब विच बदलाव दीआं कई संभावनावां पैदा हो सकदीआं ने। की एग्जैक्ट होणगीआं इहदी अज भविष्यवाणी नहीं कीती जा सकदी। मैं जदों इह गल कह रहा क्यों कह रहा, मैं इस करके कह रहा कि जिहड़ा जिहड़े वादे लैके कांग्रेस 2017 विच पावर च आई जे असीं इन उहदा लोखा जोखा करिए फिर कोई बहुत वड्डी परफॉर्मेंस कांग्रेस दी नहीं बणदी। विरोधी अखाड़े मल बैठे माड़े आ। देखो मैं मेरे मुताबिक आम आदमी पार्टी दे अपनी गल पहला भी हुई आम आदमी पार्टी दे बदलाव दे रूप विच अमर्ज होने की पॉसिबिलिटी मेरे मुताबिक है नहीं गी, नंबर वन। नंबर टू मेरे मुताबिक अकाली दल दियां ऑड्स खत्म नहीं हो, जिहड़ी अकाली दल दियां ऑड्स ने वो अजे बरकरार ने जी। इस करके मैं गल नूं क्वालीफाई कीता सी ये कह के कि पंजाब दे अंदर बदलवें रूप दियां संभावनावां हुंदियां होया जेकर कोई ऐसी क्रेडिबल लीडरशिप पैदा हो जांदी है उह स्वाभाविक तौर ते कांग्रेस नूं चैलेंज दे सकदी है। पर कांग्रेस दे अंदर मेरे मुताबिक अगली जिहड़ी चोण हैगी आ उह कैप्टन अमरिंदर सिंह दी लीडरशिप हेठ लड़ी जाएगी। छोटियां मोटियां तब्दीलियां किसी नूं डिप्टी सीएम बना दो, किसी दा अहुदा चेंज कर दो, इन्हां गल्लां तों इनकार नहीं कीता जा सकदा, पर कैप्टन अमरिंदर सिंह ही लीडर है। चलो माली साहब प्रोफेसर कुलदीप सिंह जी गल कह रहे हो, कह रहे एक तो किसान मोर्चा सानूं ध्यान रखना पवेगा, दूजा यह है कि वह कहिंदे कैप्टन अमरिंदर सिंह की अगवाई विच ही कांग्रेस जाऊगी। इहदा मतलब कांग्रेस जिहड़ा हुण मंथन करदी पई है ਇਹਨੂੰ ਅਸੀਂ ਸਿਰਫ ਟਾਈਮ ਪਾਸ ਮੰਨ ਕੇ ਹੀ ਚੱਲੀਏ? ਨਹੀਂ ਟਾਈਮ ਪਾਸ ਨਹੀਂ ਹੈ ਜੀ, ਇਹ ਬੜੀ ਗੰਭੀਰ ਡਿਸਕਸ਼ਨ ਆ ਜਿਹੜੀ ਪਿਛਲੇ ਡੇਢ ਸਾਲ ਤੋਂ ਚੱਲ ਰਹੀ ਆ, ਕਿਉਂਕਿ ਇੱਕ ਸਵਾਲ ਬਹੁਤ ਕਲੀਅਰ ਆ ਕਿ ਅਮਰਿੰਦਰ ਦੀ ਕਾਰਗੁਜ਼ਾਰੀ ਤੇ ਜਿੱਤ ਆ ਜਿਹੜੀ ਉਹਨੂੰ ਲੱਗਦਾ ਨਹੀਂ ਹੈ। ਹੁਣ ਤਾਂ ਕਿਸਾਨ ਅੰਦੋਲਨ ਆ ਗਿਆ ਨਾ ਜੀ, ਕਰੋਨਾ ਆ ਗਿਆ, ਜਦੋਂ ਇਹ ਪਟਾਰੀ ਖੁੱਲੀ ਵਾਅਦਿਆਂ ਦੀ
बत्ती चली गई है। मैं वापस आऊंगा माली साहब को जो रोशनी आ गई। अपने भोगल साहब जो एक दलित चेहरे की गल हो रही है कि डिप्टी सीएम बनाया जा सकता है, मेरा सवाल इन एक होर है सर, जो दलित डिप्टी सीएम बनाना है जां इस तो अलावा जो मिस्टर जाखड़ नूं भी बदलना है कि उन्होंने जगह पर कोई दलित चेहरा लिया जा सकता है, इस कैलकुलेशन दे विच इस फार्मूले दे नाल अगे तुरया जा सकता है, क्योंकि इस तो पहला भी इहो जिहियां कोशिशां कीतियां जा चुकियां ने, जिवें असीं पिछले वरियां दी गल करिए शमशेर सिंह दुल्लो दा जिक्र आउंदा है, महिंदर केपी दा जिक्र आउंदा है। हाँ जी भोगल साहब जी बिल्कुल, इस चीज़ नूं रूल आउट नहीं किया जा सकता, लेकिन जिस तरह डिस्कशन हो रही है कि वादा हैगा डिप्टी चीफ मिनिस्टर का, तो इस करके मैनूं लगता है कि डिप्टी चीफ मिनिस्टर का अहुदा आएगा और उहदे उत्ते कोई दलित चेहरा जिहड़ा है बिठाया जाएगा, क्योंकि एक कॉन्टेक्सट उसका ज्यादा बनया हुआ है। प्रधानगी जिहड़ी हैगी है वह तो चलो जो उहदे विच चेंज हुंदी या नहीं हुंदी, क्योंकि उस ते कैप्टन अमरिंदर सिंह ने काफ़ी ज़्यादा जिद फड़ी हुई है, किन्ना के जिहड़ी 3 मैंबरी कमेटी है उन्होंने प्रैशराइज कर लेगी ये तो आने वाला टाइम दसेगा, लेकिन दलित चेहरे के डिप्टी चीफ मिनिस्टर बनने की संभावना काफ़ी है। और दूसरा जिहड़ा है कि मैनीफेस्टो या जिहड़ी सरकार की कारगुजारी है, सरकार की कारगुजारी दे विच भी जिहड़ी प्रॉब्लम है वो इस तरह की है कि एक तो जिहड़ी एडमिनिस्ट्रेटिव सारी जिहड़ी कॉन्सनट्रेशन है उस चीफ प्रिंसिपल सैकटरी सुरेश कुमार के हाथ आई हुई है, और लिटरली जिहड़े साडे एमएलएज ने अपने छोटे छोटे काम कराने लिए सुरेश कुमार दीआं मिन्नतां तक करदे देखे जांदे आ, उत्थे इह चीज़ जागदार हो चुकी है। सैकेंडली जिहड़ी मेजर इशूज़ ने जिहड़े साडे उहदे मैनीफेस्टो दे जिन्हां चों खास तौर पर बिजली वाला जिहड़ा मसला है और दूसरे जिहड़े मसले सीगे वो कोई भी किसी किस्म की उसनू जिहड़ा है एड्रैस नहीं किया गया। सो इह सारा कुछ पैरलली करना पएगा, कांग्रेस का अपना जिहड़ा फेस लिफ्टिंग करनी पएगी, दलित कोई चेहरे को अकोमोडेट करके प्रधानगी जो बदली जा सकती हो उसकी संभावना भी रूल आउट नहीं कर सकते आप, और मैनीफेस्टो का भी कोई ना कोई जिहड़ा है उन्होंने कुछ करना पड़ेगा। अच्छा प्रसमनजीत सिंह तुम बहुत दलित की बड़ी गल करते हो, ये बहुत अच्छा मौका है दलितों का सुधार हो जूगा सर प्रसमनजीत सिंह जी, दलित डिप्टी चीफ मिनिस्टर ला दिता जाए कि कुर्सी जरूरी है सुधार करने के लिए, इस तो पहला प्रसमनजीत सिंह कितनी इलेक्शन हो चुकी हैं, कितने नतीजे साडे सामने पए आ, इन्ने उन्होंने नुमाइंदे आ सर, इन्नी आबादी है, उसके बावजूद दलित कहते हैं कि साडा वो हाल नहीं गा जो होना चाहिए जो सानू मिलना चाहिए। मैं ये उल्ट गल करता, भारत में अज तक हिंदुआ का राज रहा मतलब अपर कास्टा का, पंडित नहरू सारा गांधी परिवार ये सारे अपर कास्ट सीगे, किन्ना सारे हिंदुआ का इत्थे भला हो गया साडे देश दे विच, पंजाब दे विच जट्टां दा राज रहा, कैरों तो लैके कद्दे नूं छड्ड लो शुरू शुरू दे विच, बाकी सारे कुलदीप सिंह हुणी ज्यादा जानदे आ पोलीटिकल हिस्टरी, ते जट्टां दा राज विच ये ढिल्लों ते सिद्धू ते सारे मिला के, ते जट जिहड़े सुसाइड कर रहे आ उह जाके दिल्ली दीआं बार्डरां ते बैठे होए आ, उह इत्थे भी डंडे चक्कणगे, इसलिए ये जिहड़ा जाति दे नां दे उत्ते राज करना वो वोटां लैण लई ते ठीक रहिंदा आ, पर जे तुसीं समझो कि उस जाति दा चीफ मिनिस्टर बणन दे नाल उस जाति दा सिद्धा सिद्धा कोई फायदा ना, ਇਹ ਕਿਹੜੀ ਨੀਤੀਆਂ ਦੇ ਨਾਲ ਪਾਰਟੀਆਂ ਆਉਂਦੀਆਂ, ਪਾਰਟੀਆਂ ਦਾ ਢਾਂਚਾ ਕੀ ਹੈ, ਨੀਤੀਆਂ ਤੇ ਨੀਅਤ ਦੋਵੇਂ ਉਹ ਬਹੁਤ ਇੰਪੋਰਟੈਂਟ ਹੈ ਤੁਹਾਡੇ ਸਾਹਮਣੇ
ਕਿਹਦੇ ਪੈਸੇ ਕਿਹਦੇ ਘਰ ਦੇਸ਼ ਦੇ ਸੂਬੇ ਦੇ ਦੋਵਾਂ ਦੇ ਕਿੱਥੇ ਪੈਸੇ ਜਾ ਰਹੇ ਆ, ਕਿਉਂ ਲੁੱਟ ਰਿਹਾ, ਕੌਣ ਖਾ ਰਿਹਾ, ਕਿਹਦੇ ਪਰਿਵਾਰ ਬਣੇ ਆ ਤੇ ਕਿਹਦੇ ਪਰਿਵਾਰ ਗਲੇ ਆ। ਇਸ ਲਈ ਇਹ ਜੇ ਕਹਿਣਾ ਕਿ ਕੋਈ ਜਾਤੀਗਤ ਬੰਦਾ ਬਿਠਾ ਦਿਓ ਉਸ ਗੱਲ ਦਾ ਤੇ ਉਹ ਉਹਨਾਂ ਦਾ ਸਮੁਦਾਇ ਦਾ ਭਲਾ ਹੋ ਜਾਊਗਾ, ਇਹ ਭੁਲੇਖਾ ਸਾਰੇ ਕੱਢ ਦੇਣ। ਮੈਂ ਬਾਈ ਦਾ ਵੇ ਦੱਸ ਦਿਆਂ, ਜਿਹੜੇ ਸਾਡੇ ਪ੍ਰਧਾਨ ਮੰਤਰੀ ਆ ਉਹ OBC ਆ, ਤੇਲੀ ਕਹਿੰਦੇ ਆ ਆਪਣੇ ਆਪ ਨੂੰ ਪ੍ਰਧਾਨ ਮੰਤਰੀ OBC ਹੋਣ ਕਰਕੇ ਸਾਡੇ ਦੇਸ਼ ਦੇ ਅੰਦਰ ਕੀ ਸਾਰੇ OBC ਮਾਲਾਮਾਲ ਹੋ ਗਏ ਆ? ਇਹ ਕਿਹੜੀਆਂ ਗੱਲਾਂ ਕਰਦੇ ਤੁਸੀਂ? ਪ੍ਰਧਾਨ ਮੰਤਰੀ ਬਣਾ ਕੇ ਵੀ ਨਹੀਂ ਕੁਝ ਕਰ ਸਕਦੇ ਤੁਸੀਂ, ਡਿਪਟੀ ਚੀਫ ਮਿਨਿਸਟਰ ਦੀ ਤਾਂ ਗੱਲ ਹੀ ਛੱਡੋ। ਚਲੋ ਮੈਂ ਹੋਰ ਥੋੜਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਤਿੰਨ ਮੈਂਬਰੀ ਕਮੇਟੀ ਦੇ ਹੱਥ ਕੀ ਹੈਗਾ? ਇਹ ਕਮੇਟੀ ਹੈ ਜਿਹੜੀ ਸਿਰਫ ਗੱਲਾਂ ਬਾਤਾਂ ਸੁਣੇਗੀ ਜਾਂ ਕੋਈ ਫੈਸਲਾ ਵੀ ਲੈ ਸਕਦੀ ਹੈ ਜਾਂ ਰਿਪੋਰਟ ਬਣਾ ਕੇ ਹਾਈਕਮਾਂਡ ਨੂੰ ਦੇ ਦੇਵੇਗੀ? ਹਾਈਕਮਾਂਡ ਫਿਰ ਕੀ ਕਰੇਗੀ? ਸਵਾਲ ਇਹੀ ਹੈ। ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਪੰਜੇ ਕੋਲ ਪੰਜਾਬ ਲਈ ਕਿਹੜੀ ਪੋਲਿਟਿਕਸ ਆ? ਵੱਡਾ ਸਵਾਲ ਅਸੀਂ ਇੱਕੋ ਪੁੱਛ ਰਹੇ ਚਰਚਾ ਵਿੱਚ, ਬਾਈ ਦੇ ਸਿਆਸੀ ਦੰਗਲ ਲਈ 21 'ਚ ਕਾਂਗਰਸ ਕਿਹੜਾ ਫਾਰਮੂਲਾ ਲੱਭਣ 'ਚ ਲੱਗੀ? ਮਾਲੀ ਸਾਹਿਬ, ਇਹ ਤਿੰਨ ਮੈਂਬਰੀ ਕਮੇਟੀ ਦੇ ਹੱਥ ਵਸ ਕੁਛ ਹੈਗਾ ਕਿ ਨਹੀਂ ਹੈਗਾ? ਹੁਣ ਹਨੇਰਾ ਦੂਰ ਹੋ ਗਿਆ ਤੁਹਾਡੇ ਕੋਲੋਂ? ਬਹੁਤ ਕੁਛ ਆ ਜੀ ਇਹਦੇ ਹੱਥ ਵਸ, ਜੋ ਇਹਨੇ ਗੱਲਾਂ ਕਹੀਆਂ ਨੇ ਇਹਨੂੰ ਇਹੀ ਕਹਿਣੀਆਂ ਚਾਹੀਦੀਆਂ ਸੀ। ਪਰ ਜਿਹੜਾ ਇਹ ਹੈ ਨਾ ਵੀ ਇਕੱਲੇ ਇਕੱਲੇ ਦੀ ਰਾਏ ਲਵਾਂਗੇ, ਇਸ ਤੋਂ ਬਾਅਦ ਗੱਲ ਉੱਭਰ ਕੇ ਸਾਹਮਣੇ ਆਉਣੀ ਆ। ਤੇ ਮੈਂ ਇੱਕ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਹਾਲਤ ਉਹੀ ਜਿਹੀ ਵੀ ਹੋ ਸਕਦੀ ਆ ਜਿਵੇਂ ਅਮਰਿੰਦਰ ਸਿੰਘ ਵੇਲੇ ਹੋਈ ਸੀ, ਤੇ ਜਿਹੜੇ ਆਪਣੇ ਦੂਜੇ ਧੜੇ ਨਾਲ ਸੀ ਆਪਣੇ ਰਾਜਸਭਾ ਦੇ MP ਨੇ ਜਿਹੜੇ ਬਾਜਵਾ ਸਾਹਿਬ, ਤੇ ਉਹਨਾਂ ਦੇ ਮੈਂਬਰ ਵੀ ਇਹੀ ਕਹਿੰਦੇ ਸੀ ਹਾਂ ਤਾਂ ਅਸੀਂ ਬਾਜਵਾ ਸਾਹਿਬ ਨਾਲ, ਪਰ ਜੇ ਚੋਣ ਜਿੱਤਣੀ ਆ ਤਾਂ ਕੈਪਟਨ ਸਾਹਿਬ ਨੂੰ ਮੂਹਰੇ ਲਾਓ। ਜੀ ਲਾਈਟ ਚਲੀ ਗਈ ਉਹਨਾਂ ਦੀ, ਹਾਂ ਫਿਰ ਰੋਸ਼ਨੀ ਚਲੇਗੀ। ਇਹ ਮੇਰਾ ਖਿਆਲ ਕੈਪਟਨ ਅਮਰਿੰਦਰ ਸਿੰਘ ਨੂੰ ਬਦਲਣ ਵਾਲੇ ਮੌਕੇ ਤੇ ਲਾਈਟ ਚਲੀ ਜਾਂਦੀ ਹੈ। ਪੁਗਲ ਸਾਹਿਬ, ਹਾਈ ਕਮਾਨ ਦੀ ਬੱਤੀ ਬੁੱਝ ਜਾਂਦੀ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਹੁੰਦਾ? ਹਾਂਜੀ ਬਿਲਕੁਲ, ਕਿਉਂਕਿ ਆਪਾਂ ਬੜੀ ਵਾਰੀ ਗੱਲ ਕਰ ਚੁੱਕੇ ਹਾਂ ਕਿ ਹਾਈ ਕਮਾਨ ਦੀ ਉਹ ਸਥਿਤੀ ਨਹੀਂ ਹੈ ਕਿ ਪੰਜਾਬ 'ਚ ਆਪਣੇ ਟਰਮਸ ਡਿਕਟੇਟ ਕਰਾ ਸਕੇ। ਕਾਂਗਰਸ ਹਾਈ ਕਮਾਨ ਦਾ ਕਾਫੀ ਜਿਹੜਾ ਹੈ ਹਾਲਾਤ ਕਮਜ਼ੋਰ ਨੇ, ਪਰ ਫਿਰ ਵੀ ਉਹ ਤਿੰਨ ਮੈਂਬਰੀ ਕਮੇਟੀ ਨਾਲ ਜਿਸ ਤਰ੍ਹਾਂ ਜ਼ਿਕਰ ਹੋਇਆ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰੀਕੇ ਨਾਲ ਇਸ ਨੂੰ ਟੈਕਲ ਕਰ ਸਕਣ। ਔਰ ਜਿਸ ਤਰ੍ਹਾਂ ਗੱਲ ਚੱਲ ਰਹੀ ਸੀ ਕਿ ਇਹ ਤਿੰਨ ਮੈਂਬਰੀ ਕਮੇਟੀ ਜਦੋਂ ਇਕੱਲੇ ਇਕੱਲੇ ਵਿਧਾਇਕ ਨੂੰ ਔਰ ਇਕੱਲੇ ਇਕੱਲੇ ਮੈਂਬਰ ਪਾਰਲੀਮੈਂਟ ਨੂੰ ਮਿਲੂਗੀ ਤਾਂ ਉਹ ਉਮੀਦ ਕੀਤੀ ਜਾਂਦੀ ਹੈ ਕਿ ਬਿਲਕੁਲ ਬੇਖੌਫ ਹੋ ਕੇ ਆਪਣੀ ਜਿਹੜੀ ਦਿਲ ਦੀ ਗੱਲ ਉਹਨਾਂ ਨੂੰ ਦੱਸਣਗੇ ਔਰ ਉਹਦੇ ਬੇਸਿਸ ਦੇ ਉੱਤੇ ਉਹ ਸਾਰਾ ਦਾ ਸਾਰਾ ਜਿਹੜਾ ਰਿਪੋਰਟ ਹੈ ਉਸ ਨੂੰ ਕਰਕੇ ਉਹ ਕੈਪਟਨ ਅਮਰਿੰਦਰ ਸਿੰਘ ਨਾਲ ਜਾਂ ਜਿਹੜੀਆਂ ਵੀ ਪਾਵਰਸ ਦੈਟ ਬੀ ਜਿਹਨਾਂ ਨੇ ਫੈਸਲਾ ਦੇ ਵਿੱਚ ਅਹਿਮੀਅਤ ਜਿਹੜੀ ਆਪਣੀ ਉਹਨਾਂ ਦੀ ਹੈ ਉਹਨੂੰ ਸ਼ੋਅ ਕਰਨਗੀਆਂ ਔਰ ਉਹਦਾ ਕੋਈ ਨਾ ਕੋਈ ਜਿਹੜਾ ਹੈ ਕੋਈ ਅੱਛਾ ਰਿਜ਼ਲਟ ਉਹਦਾ ਨਿਕਲੇਗਾ। ਨਹੀਂ ਪੁੱਗਲ ਸਾਹਿਬ ਇਹ ਲੋਕ ਦੱਸ ਸਕਣਗੇ ਕਿ ਅਫਸਰਸ਼ਾਹੀ ਚਲਾ ਰਹੀ ਹੈ ਸਰਕਾਰ? ਇਹ ਲੋਕ ਦੱਸ ਸਕਣਗੇ ਸਾਡੀ ਸੁਣਵਾਈ ਨਹੀਂ ਹੁੰਦੀ ਗੀ? ਇਹ ਲੋਕ ਕਹਿ ਸਕਣਗੇ? KPG ਜਿੰਨਾ ਕੁ ਮੈਨੂੰ ਪਤਾ ਹੈਗਾ ਸਭ ਤੋਂ ਜ਼ਿਆਦਾ ਨਾਰਾਜ਼ਗੀ ਇਸ ਵੇਲੇ ਸਿਰਫ ਇਕੱਲੀ ਅਫਸਰਸ਼ਾਹੀ ਦੀ ਨਹੀਂ, ਸਿੱਧਾ ਨਾਮ ਲਿਆ ਜਾਂਦਾ ਚੀਫ ਪ੍ਰਿੰਸੀਪਲ ਸੈਕਟਰੀ ਸੁਰੇਸ਼ ਕੁਮਾਰ ਦਾ ਔਰ MLA ਇੱਥੋਂ ਤੱਕ ਕਹਿੰਦੇ ਆ ਕਿ ਸਾਨੂੰ ਉਹਦੇ ਤਰਲੇ ਕਰਨੇ ਪੈਂਦੇ ਆ, ਸਾਨੂੰ ਉਹਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਔਰ ਉਹ ਕਹਿ ਦਿੰਦਾ ਇਹ ਕੰਮ ਨਹੀਂ ਹੋ ਸਕਦਾ, ਇਹ ਹੋ ਸਕਦਾ, ਇੱਥੋਂ ਤੱਕ ਹਾਲਤ ਗਏ ਹੋਏ ਆ। ਤੋ ਬਾਈ ਨੇਮ ਜਿਹੜਾ ਹੈ ਉੱਥੇ ਅੰਦਰ ਜਿਹੜੀ ਹੈ ਇਹ ਜਾਊਗੀ, ਇੱਥੋਂ ਤੱਕ ਹਾਲਤ ਖਰਾਬ ਹੋਏ ਹੋਏ ਨੇ। ਕਿਉਂਕਿ ਉਹ ਤਾਂ ਬੜੀ ਦੇਰ ਤੋਂ ਕੋਸ਼ਿਸ਼ ਕਰ ਰਹੇ ਆ, ਜਦੋਂ ਹਰੀਸ਼ ਰਾਵਤ ਪਹਿਲਾਂ ਤੋਂ ਆਏ ਆ ਉਹ ਕੋਸ਼ਿਸ਼ ਕਰ ਰਹੇ ਲਗਾਤਾਰ ਕਿ ਕੋਈ ਬੈਲੈਂਸ ਬਣਾਇਆ ਜਾ ਸਕੇ, ਕੋਈ ਹੋਰ ਕੀਤਾ ਜਾ ਸਕੇ, ਲੇਕਿਨ ਉਹ ਹਾਲੇ ਤੱਕ ਕਰ ਨਹੀਂ ਸਕੇ। ਸੋ ਤਿਆਰੀ ਹੈ ਲੇਕਿਨ ਵਾਸਤਵਿਕਤਾ ਚ ਕੀ ਹੋਏਗਾ ਉਹ ਆਉਣ ਵਾਲਾ ਕੱਲ ਹੀ ਦੱਸੂਗਾ। ਠੀਕ ਹੈ ਕੁਲਦੀਪ ਸਿੰਘ ਜੀ, ਸੁਰੇਸ਼ ਕੁਮਾਰ ਦਾ ਜ਼ਿਕਰ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਜ਼ਿਕਰ ਹੁੰਦਾ ਰਿਹਾ। ਸੁਰੇਸ਼ ਕੁਮਾਰ ਨਾਲ ਕਈਆਂ ਨੇ ਰੁਸ ਕੇ ਵੀ ਦੇਖ ਲਿਆ, ਸਰ ਹਾਲੇ ਤਾਂ ਕੋਈ ਨਹੀਂ ਨਿਕਲਿਆ? ਦੇਖੋ ਜੀ, ਜਿਹੜੀ ਗੱਲ ਭੁਗਲ ਸਾਹਿਬ ਕਹਿ ਰਹੇ ਨੇ ਉਹ ਸਹੀ ਹੈ। ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਸਟਾਈਲ ਹੈ ਉਹ ਇਹ ਹੈ ਕਿ ਉਹ ਬਿਊਰੋਕਰੇਸੀ ਤੇ ਬਹੁਤ ਡਿਪੈਂਡ ਕਰਦੇ ਨੇ, ਇਹ ਸਭ ਨੂੰ ਸਾਨੂੰ ਪਤਾ ਹੈਗਾ। ਉਹ ਮੇਰੇ ਮੁਤਾਬਕ ਇਸ ਵੇਲੇ ਉਹ ਚੀਜ਼ ਸੈਕੰਡਰੀ ਹੈ, ਪ੍ਰਾਇਮਰੀ ਚੀਜ਼ ਕੀ ਹੈ ਕਿ ਜਿਹੜੀਆਂ ਚੀਜ਼ਾਂ ਨੂੰ ਲੈ ਕੇ 2017 ਵਿੱਚ ਇਹ ਤੁਰੇ ਸੀ ਉਹਨਾਂ ਦੇ ਉੱਤੇ ਕੋਈ ਬਹੁਤ ਵੱਡੇ ਲੈਵਲ 'ਤੇ ਕੋਈ ਤਰੱਕੀ ਹੋਈ ਨਹੀਂ, ਪਰਫਾਰਮ ਕੀਤਾ ਨਹੀਂ ਹੈ ਜੀ। ਮਤਲਬ ਇਸ ਸਾਲ ਦੇ ਬਜਟ ਵਿੱਚ ਚਲੋ ਠੀਕ ਆ, COVID-19 ਦਾ ਸਹਾਰਾ ਲੈ ਲੈਣਗੇ, 20% ਦਾ ਜਿਹੜਾ ਤੁਹਾਡਾ ਰੈਵਨਿਊ ਹੈ ਉਹ ਡੈਟ ਦੀ ਸਰਵਿਸ ਜਾ ਰਿਹਾ ਹੈ, ਅਤੇ 60% ਤੋਂ ਵੱਧ ਤੁਹਾਡਾ ਕਮਿਟਡ ਐਕਸਪੈਂਡੀਚਰ ਹੈ। 6th ਪੇ ਕਮਿਸ਼ਨ ਦੇ ਤੁਸੀਂ 6 ਸਾਲ ਲੰਘ ਗਏ, ਲੋਕਾਂ ਨੂੰ ਗ੍ਰੇਡ ਨਹੀਂ ਦਿੱਤੇ, ਨਾ ਤੁਸੀਂ ਐਜੂਕੇਸ਼ਨ ਵਿੱਚ ਕੁਛ ਕੀਤਾ, ਨਾ ਤੁਸੀਂ ਹੈਲਥ ਵਿੱਚ ਕੁਛ ਕੀਤਾ,
सी मैं उधर भी ये गल कही सीगी कि भाई जे इलेक्शन विच इलेक्शन कोटकपूरा बहबल कलां दे मुद्दे ते लड़ी जावे जां बेअदबी दे मुद्दे ते लड़ी जावे इह तां फिर सारी चीज़ नूं बहुत अपना लिमिटेड करन वाली सी बन जाएगी बाकी गल्लां किधर गईआं ठीक है जी मैं तुहानूं इह कहना चाहुंदा कि ये सारे लोगों के जेडे अपने ग्राउज ने कट्ठे हो गए किसी का कैप्टन की वर्किंग तो हो गया किसी का इस गल हो गया कि भाई किया तो कुछ है नहीं किसी को यह लगता है कि असी किया कुछ नहीं इलेक्शन कि जिता गए ठीक है जी जी हाई कोर्ट की जजमेंट से उन्हें एक तो बहाना देता पर मैं ये सारा गल कहण के बावजूद भी ये कहना कि कांग्रेस के अंदर सिद्धू नू लैके चोण नहीं जे लड़ी जानी चोण अगली कैप लीडरशिप हेठ ही लड़ी जाएगी चाहे इन्हों की लड़ाई में कैप्टन का भी नुकसान होएगा नहीं तुम कह रहे हो कि सिद्धू साहब के करके सारा रफड़ शुरू होया तो सिद्धू साहब फिर भी पिछे रहेंगे सिद्धू साहब ग्रुप नाल चलने वाले बंदे नहीं है हाँ। सिद्धू साहब मतलब शेरो शेरी करके एक गल जिवें कहते हैं भी शिकार उठा देंगे ने उस गल से पहरा देंगे नहीं मैनू ये दसो जिहड़ी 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 एक्साइज दे मुद्दे ते रेत बदरी दे मुद्दे ते गल्लां शुरू विच होईयां उत्थे नवजोत सिंह सिद्धू ने बड़ा लीडिंग रोल लिया ते उस तों बाद छड्ड गए नवां महकमा देता ज्वाइन नहीं कीता फिर कैप्टन साहब नाल मुलाकातें हुंदे रहियां हुण मैं तुहानूं इह चीज़ पुछणा चाहुंदा कि सिद्धू ने उस रेवन्यू जनरेट करन दे मुद्दे नूं आधार बना के थोड़ा कांग्रेस नाल झगड़ा कीता है जी ਉਹ ਤਾਂ ਮਾਰਚ ਦੇ ਮਹੀਨੇ ਤੱਕ ਕੈਪਟਨ ਸਾਹਿਬ ਦੇ ਗੋਡੇ ਹੱਥ ਲਾਉਂਦੇ ਸੀ ਸੋ ਜਿਹੜੀ ਚੀਜ਼ ਜਿਹੜੀ ਜਿਹੜੀ ਬਾਹਰ ਚੀਜ਼ ਲੋਕਾਂ ਦੀ ਜਿਹਨੂੰ ਆਪਾਂ ਇੰਪਰੈਸ਼ਨ ਕਹਿੰਦੇ ਹਾਂ ਇੰਪਰੈਸ਼ਨ ਇਹ ਹੈ ਧਾਰਨਾ ਇਹ ਬਣੀ ਹੈ ਕਿ ਸਿੱਧੂ ਆਪਣੀ ਲੜਾਈ ਲੜ ਰਿਹਾ ਹੈ ਸਿੱਧੂ ਪ੍ਰਧਾਨ ਬਣਨਾ ਚਾਹੁੰਦਾ ਹੈ ਸਿੱਧੂ ਮਤਲਬ ਜਿਹੜੇ ਸਿੱਧੂ ਦੇ ਜਾਤੀ ਇੰਟਰਸਟ ਨੇ ਉਹ ਧਾਰਨਾ ਦਾ ਹਿੱਸਾ ਬਣੇ ਨੇ ਇਹੋ ਜਿਹੀ ਧਾਰਨਾ ਜਦੋਂ ਬਣ ਜਾਂਦੀ ਹੈ ਫਿਰ ਕੋਈ ਵਿਅਕਤੀ ਆਪਣਾ ਬਦਲਵਾ ਰੂਪ ਦੇ ਤੌਰ ਤੇ ਲੀਡਰਸ਼ਿਪ ਆਪਣੀ ਜਿਹੜੀ ਹੈ ਉਹ ਮਰਜ਼ੀ ਨਹੀਂ ਹੋ ਸਕਦਾ ਠੀਕ ਹੈ ਮਾਲੀ ਸਾਹਿਬ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਪਈ ਹੈ ਕੁਲਦੀਪ ਸਿੰਘ ਜੀ ਨੇ ਜਿਹੜੀ ਗੱਲ ਕੀ ਹੈ ਮੈਨੂੰ ਇਹ ਸਮਝ ਆਈ ਹੈ ਕਿ ਸਿੱਧੂ ਸਾਹਿਬ ਸ਼ਾਇਰੀ ਕਰ ਸਕਦੇ ਆ ਸਰਕਾਰ ਦਾ ਚਿਹਰਾ ਨਹੀਂ ਹੋ ਸਕਦੇ ਨਹੀਂ ਦੇਖੋ ਜੀ ਇੱਕ ਸਾਡਾ ਦੁਖਾਂਤ ਆ ਵੀ ਅਸੀਂ ਬੌਧਿਕ ਤੌਰ ਤੇ ਬਹੁਤ ਬੁਰੀ ਤਰ੍ਹਾਂ ਕੰਗਾਲੀ ਦਾ ਦੌਰ ਹੰਡਾ ਰਹੇ ਹਾਂ ਅਸੀਂ ਵਿਚਾਰ ਦੀ ਲੜਾਈ ਨੂੰ ਸਮਝਣ ਤੇ ਉਭਾਰ ਨਹੀਂ ਤਾਂ ਬੰਦਿਆਂ ਦੀ ਲੜਾਈ ਤੇ ਕੁਰਸੀ ਦੀ ਲੜਾਈ ਤੇ ਫੋਕਸ ਕਰ ਦਿੰਦੇ ਹਾਂ ਇਹੀ ਦੁਖਾਂਤ ਆ ਕਿ ਇੱਕ ਪਾਰਟੀ 'ਚ ਰਹਿੰਦੇ ਹੋਇਆ ਨਵਜੋਤ ਸਿੰਘ ਸਿੱਧੂ ਇਦੋਂ ਵੱਧ ਕੀ ਕਰ ਸਕਦਾ ਸੀ ਅਗਰ ਜਿੰਨੀ ਵੀ ਲਿਮਿਟੇਸ਼ਨ 'ਚ ਉਹਨੇ ਕੀਤਾ ਇਦੋਂ ਵੱਧ ਹੋਰ ਰੈਜ਼ਿਸਟੈਂਸ ਕੀ ਕਰ ਸਕਦਾ ਸੀ ਫਿਰ ਪਾਰਟੀ ਤੋਂ ਬਾਹਰ ਨਿਕਲਣ ਵਾਲੀ ਗੱਲ ਸੀ ਸੋ ਇਸ ਕਰਕੇ ਜਿਹੜੀ ਇਹ ਲੜਾਈ ਆ ਬਿਲਕੁਲ ਵਿਚਾਰਾਂ ਦੀ ਲੜਾਈ ਆ ਮੁੱਦਿਆਂ ਦੀ ਲੜਾਈ ਆ ਜਦੋਂ ਤੁਹਾਡੀ ਬਦਲਵੀਂ ਨੀਤੀ ਇੱਕ ਵਾਰ ਕੈਬਨਿਟ ਰੱਦ ਕਰ ਦੇ ਫਿਰ ਤੁਹਾਨੂੰ ਚੁੱਪੇ ਕਰਨਾ ਪੈਣਾ ਉੱਤੇ ਫਿਰ ਤੁਸੀਂ ਉਹਦੀ ਲੜਾਈ ਜ਼ਿਆਦਾ ਦੇਰ ਬਾਹਰ ਰਹਿ ਕੇ ਲੜਾਈ ਲੜੋ ਨਹੀਂ ਤੁਸੀਂ ਰਜਿਸਟਰ ਕਰਾ ਸਕਦੇ ਹੋ ਸੋ ਅੱਜ ਵੀ ਜਿਹੜੀ ਗੱਲ ਇਹ ਵੀ ਆਪਣੀ ਲੜਾਈ ਲੜਦਾ ਆਪਣੀ ਕੀ ਆ ਲੜਾਈ ਨਹੀਂ ਉਹਦੀ ਮੰਤਰੀ ਚੰਗਾ ਭਲਾ ਉਹਨੇ ਕੋਲੇ ਸੀ ਮਹਿਕਮਾ ਫਿਰ ਉਹਦੇ ਕੋਲੇ ਵਧੀਆ ਸੀ ਤੇ ਉਹਨੂੰ ਜੋ ਦੋਸ਼ ਲਾਇਆ ਗਿਆ ਵੀ ਤੇਰੇ ਕਰਕੇ ਜਿੰਨੀ ਹਾਰ ਹੋਈ ਆ ਹੋਈ ਆ ਉਹਨੇ ਅਰੈਸਟ ਕੀਤਾ ਉਹਦੇ ਉਹਦਾ ਆਪਣਾ ਸਤਾਈ ਦਾ ਕੋਈ ਉਹਦੇ ਨਾਲ ਫੈਂਸ ਹੋ ਸਕਦਾ ਨਹੀਂ ਹੋ ਸਕਦਾ ਸਿੱਧੂ ਸਾਹਿਬ ਜਿਹੜੇ ਮਹਿਕਮੇ ਦੇ ਮੰਤਰੀ ਰਹੇ ਆ ਉੱਥੇ ਉਹਨਾਂ ਦੀ ਪਰਫਾਰਮੈਂਸ ਕੀ ਰਹੀ ਆ ਉਹ ਵੀ ਸਵਾਲ ਜੁੜਦੇ ਆ ਮਾਲੀ ਸਾਹਿਬ ਦੇਖੋ ਉਹਨਾਂ ਦੀ ਪਰਫਾਰਮੈਂਸ ਤੇ ਸਵਾਲ ਜੁੜਨੇ ਚਾਹੀਦੇ ਆ ਦੂਜੀ ਗੱਲ ਕਾਂਗਰਸ ਕੋਲੇ ਤਜਰਬਾ ਇਹਨਾਂ ਨੇ ਮੱਧ ਪ੍ਰਦੇਸ਼ ਗਵਾਇਆ ਆਂਧਰਾ ਪ੍ਰਦੇਸ਼ ਗਵਾਇਆ ਤੇ ਰਾਜਸਥਾਨ ਗਾਉਂਦੇ ਗਾਉਂਦੇ ਬਚ ਗਏ ਤੇ ਪੰਜਾਬ ਇੱਕ ਫੇਰ ਨਵਾਂ ਸਵਾਲ ਸਾਹਮਣੇ ਲੈ ਕੇ ਆਊ ਵੀ ਜੇ ਕਾਂਗਰਸ ਨੇ ਉਸੇ ਹੀ ਤਰ੍ਹਾਂ ਚੱਲਣਾ ਤਬਦੀਲੀਆਂ ਨਹੀਂ ਲਿਆਉਣੀਆਂ ਜਿਵੇਂ ਅਮਰਿੰਦਰ ਸਿੰਘ ਨੇ ਕਾਂਗਰਸ ਪਾਰਟੀ ਨੂੰ ਰਿਜਨਲ ਪਾਰਟੀ ਦੇ ਰੁੱਖ ਦੇ ਕੇ ਉਹਨੇ ਰਜਿਸਟਰ ਕੀਤਾ ਹੁਣ ਰਿਜਨਲ ਪਾਰਟੀ ਆ ਜਿਹੜੀ ਉਹਨੂੰ ਪੰਜਾਬ ਦੇ ਰੀਅਲ ਮੰਗਾਂ ਮਸਲਿਆਂ ਨਾਲ ਜੋੜਨ ਦਾ ਸਵਾਲ ਆ ਕੱਲਾ ਇਹੀ ਨਹੀਂ ਵੀ ਹਾਈ ਕਮਾਂਡ ਨਾਲ ਤੁਸੀਂ ਡੰਡਾ ਖੜਕਾਈ ਰੱਖਣਾ ਤੁਸੀਂ ਪੰਜਾਬ ਦੇ ਵਿੱਚ ਅਲਟਰਨੇਟਿਵ ਪੋਲਿਟਿਕਸ ਅਲਟਰਨੇਟਿਵ ਨੀਤੀਆਂ ਕੀ ਰੱਖੀਆਂ ਨੇ ਕੈਪਟਨ ਅਮਰਿੰਦਰ ਸਿੰਘ ਬਾਰੇ ਤਾਂ ਪੂਰੀ ਲੋਕਾਂ ਦੇ ਮਨ 'ਚ ਬਣਿਆ ਹੋਇਆ ਨਾ ਵੀ ਇਹਨੇ ਇੱਕ ਧੱਕਾ ਨਹੀਂ ਦੂੜਾ ਕੀਤਾ ਜਿਹੜੀਆਂ ਨੀਤੀਆਂ ਦੇ ਖਿਲਾਫ਼ ਬੋਲ ਕੇ ਆਇਆ ਜਿਹੜੇ ਵਾਅਦੇ ਕਰਕੇ ਆਇਆ ਇੱਕ ਮਸਲਾ ਨਹੀਂ ਇਹਨੇ ਹੱਲ ਕੀਤਾ ਉਹਦੇ ਵਿੱਚੋਂ ਚਲੋ ਮੈਂ ਵਾਪਸ ਆਉਂਗਾ ਮਾਰੇ ਪ੍ਰਸਮਨਜੀਤ ਸਿੰਘ ਕੈਪਟਨ ਅਮਰਿੰਦਰ ਸਿੰਘ ਅਤੇ ਸਿੱਧੂ ਦੀ ਦੌੜ ਆ ਸਿਰਫ ਇਹ ਬਾਕੀ ਕੁਛ ਵੀ ਨਹੀਂ ਹੈਗਾ ਪ੍ਰਤਾਪ ਸਿੰਘ ਬਾਜਵਾ ਸ਼ਮਸ਼ੇਰ ਸਿੰਘ ਦੁੱਲੋ ਜਾਂ ਹੋਰ ਜਿਨ੍ਹਾਂ ਨੇ ਦਲਿਤ ਕਾਰਡ ਹਿੰਦੂ ਕਾਰਡ ਖੇਡੇ ਆ ਉਹਨਾਂ ਦਾ ਕੋਈ ਰੋਲ ਨਹੀਂ ਹੈਗਾ
ਸੇ ਲੜਾਈ ਦੋ ਤਰੀ ਹੈ ਪ੍ਰਸਮਜੀਤ ਸੇ ਦੇਖੋ ਮੁੱਖ ਤੌਰ ਤੇ ਸਾਹਮਣੇ ਇਹ ਆ ਬਾਕੀ ਤੇ ਇਸ ਲੜਾਈ ਦਾ ਫਾਇਦਾ ਲੈਣਾ ਚਾਹੁੰਦੇ ਆ ਵੀ ਕੋਈ ਕਿਹਦੇ ਨਾਲ ਕਿੰਨਾ ਆਪਣੇ ਨਿੱਜੀ ਤੌਰ ਤੇ ਫਾਇਦਾ ਲਿਆ ਜਾ ਸਕੇ ਪਰ ਇਹ ਦੋਵਾਂ ਵਿਚਾਲੇ ਵੀ ਜਿਹੜੀ ਲੜਾਈ ਆ ਉਹ ਵੀ ਜ਼ਿਆਦਾਤਰ ਅਸੂਲਣ ਲੜਾਈ ਨਹੀਂ ਹੈ ਨਿੱਜੀ ਦੀ ਆ ਮੈਨੂੰ ਦੱਸੋ ਤਾਂ ਕੀ ਅਸੂਲਣ ਲੜਾਈ ਹੈ ਮੈਂ ਜੇ ਬਿਲਕੁਲ ਨਵਜੋਤ ਸਿੰਘ ਸਿੱਧੂ ਲੋਕਾਂ ਦੇ ਨਾਲ ਖੜੇ ਆ ਲੋਕਾਂ ਲਈ ਕੁਛ ਕਰਨਾ ਚਾਹੁੰਦੇ ਆ ਤਾਂ ਕਾਂਗਰਸ ਰਹਿ ਕੇ ਕਰ ਪਾਉਣਗੇ ਮਾਲੀ ਜੀ ਉਹ ਮੇਰੀ ਸਲਾਹ ਹੈ ਮੇਰੀ ਸੋਚ ਇਹ ਆ ਸਲਾਹ ਨਹੀਂ ਸੋਰੀ ਮੇਰੀ ਸੋਚ ਇਹ ਹੈ ਕਿ ਕਾਂਗਰਸ ਵਿੱਚ ਰਹਿ ਕੇ ਤੁਸੀਂ ਬਹੁਤਾ ਕੁਛ ਨਹੀਂ ਕਰ ਸਕਦੇ ਇਹੋ ਹੀ ਉਹਦੇ ਨਾਲ ਫੇਰ ਹੋਊਗਾ ਉਹਨੂੰ ਚੀਫ ਮਿਨਿਸਟਰ ਵੀ ਬਣਾ ਦੇਣਗੇ ਚੱਕੇ ਪਰਾਂ ਮਾਰਨਗੇ ਕਾਂਗਰਸ ਨਹੀਂ ਨਹੀਂ ਪ੍ਰਸਮਜੀਤ ਸਿੰਘ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਸਿੱਧੂ ਸਾਹਿਬ ਨੂੰ ਕਾਂਗਰਸ ਛੱਡ ਦੇਣੀ ਚਾਹੀਦੀ ਹੈ ਬਿਲਕੁਲ ਉਹਨੇ ਜੇ ਕਰਨਾ ਹੈ ਤੇ ਆਪਣਾ ਗਰੁੱਪ ਬਣਾਵੇ ਚਲੋ ਪ੍ਰਸਮਜੀਤ ਸਿੰਘ ਅਗਲਾ ਸਵਾਲ ਵੀ ਸੁਣ ਲਓ ਸਰ ਅਗਲਾ ਸਵਾਲ ਵੀ ਸੁਣ ਲਓ ਨਵਜੋਤ ਸਿੰਘ ਸਿੱਧੂ ਦੇ ਵਿਰੋਧੀ ਵੀ ਚਾਹੁੰਦੇ ਆ ਨਵਜੋਤ ਸਿੰਘ ਸਿੱਧੂ ਕਾਂਗਰਸ ਛੱਡ ਦੇਵੇ ਤੇ ਸਿੱਧੂ ਸਾਹਿਬ ਜਿਹੜਾ ਮਾੜਾ ਮੋਟਾ ਕੁਝ ਆਪਦੇ ਲਈ ਖੱਟਣਾ ਚਾਹੁੰਦੇ ਆ ਉਹ ਵੀ ਖਤਮ ਇਹ ਮੰਨ ਕੇ ਚੱਲੀਏ ਪ੍ਰਸਮਜੀਤ ਸਿੰਘ ਦੇਖੋ ਤੁਸੀਂ ਇਹ ਨਹੀਂ ਕਰ ਸਕਦੇ ਕਿ ਉਸੇ ਸਿਸਟਮ ਦੇ ਵਿੱਚ ਵੀ ਵੜਨਾ ਚਾਹੁੰਦੇ ਆ ਤੇ ਉਸੇ ਸਿਸਟਮ ਚ ਮੋਰੀਆਂ ਵੀ ਕਰਨਾ ਚਾਹੁੰਦੇ ਦੋਵੇਂ ਕੰਮ ਕਿਵੇਂ ਕਰੋਗੇ ਜੇ ਬਿਜਲੀ ਦਾ ਮਹਿਕਮਾ ਮਿਲਿਆ ਤੇ ਲੈਂਦਾ ਚੁਣੌਤੀ ਲੈ ਕੇ ਕਹਿੰਦਾ ਹਾਂ ਜੀ ਦਿਓ ਮੈਨੂੰ ਬਿਜਲੀ ਦਾ ਮਹਿਕਮਾ ਕੰਨ ਖੜਕਾ ਕੇ ਰੱਖ ਦਿੰਦਾ ਆ ਸਾਰੇ ਜਿਹੜੇ ਆ ਜਾ ਕੇ ਘੇਰਾ ਪਾਉਂਦਾ ਸਾਰੇ ਬੰਦਿਆਂ ਨੂੰ ਆਪਣੇ ਐਮਐਲਏ ਨੂੰ ਨਾਲ ਲੈ ਕੇ ਇਸੇ ਕੈਪਟਨ ਦੀ ਕੋਠੀ ਸਾਹਮਣੇ ਵੀ ਉਹ ਜਿਹੜੇ ਦੋਵੇਂ ਜਿਹੜੇ ਪੁਰਾਣੇ ਜਿਹੜੇ ਰੱਦ ਕਰੋ ਜਿਹੜੇ ਆ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਤੁਸੀਂ ਜਿਹੜੇ ਵਾਅਦੇ ਕੀਤੇ ਦੀ ਗੱਲ ਕਰਦੇ ਮੈਂ ਧਰਨਾ ਦਊਂਗਾ ਕੀਤਾ ਕੁਛ ਨਹੀਂ 2 ਸਾਲ ਘਰ ਬਹਿ ਗਏ ਆ ਹੁਣ ਫੇਰ ਤੁਸੀਂ ਰੌਲਾ ਪਾਈ ਜਾਂਦੇ ਆ ਕੋਈ ਟੀਮ ਨਹੀਂ ਕੋਈ ਕੁਛ ਨਹੀਂ ਜਾਂ ਤੁਸੀਂ ਦੇਖੋ ਜੇ ਤੁਸੀਂ ਕਰਨਾ ਦੋ ਹੀ ਤਰੀਕੇ ਆ ਆਪਣੇ ਤਕੜੇ ਤੌਰ ਤੇ ਕਾਂਗਰਸ ਦੇ ਅੰਦਰ ਧੜਾ ਬਣਾਓ ਮੈਨੂੰ ਉਹ ਨਹੀਂ ਨਜ਼ਰ ਆ ਰਿਹਾ ਕਾਂਗਰਸ ਨੂੰ ਛੱਡ ਕੇ ਤੁਸੀਂ ਲੋਕਾਂ 'ਚ ਆ ਕੇ ਖੜੇ ਹੋ ਜੋ ਮੈਨੂੰ ਉਹ ਨਹੀਂ ਨਜ਼ਰ ਆ ਰਿਹਾ ਫਿਰ ਕੀ ਕਰਨਾ ਚਾਹੁੰਦੇ ਆ ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ ਸਰ ਬਹੁਤ ਵੱਡਾ ਸਵਾਲ ਖੜਾ ਕਰਤਾ ਤੁਸੀਂ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੇ ਵਿਚਾਲੇ ਇਹ ਸਾਰੀ ਲੜਾਈ ਛੜੀ ਹੋਈ ਹੈ ਇਸ ਵਿਚਾਲੇ ਬੇਅਦਬੀ ਦਾ ਮੁੱਦਾ ਜਿਹੜਾ ਉਭਾਰਿਆ ਜਾ ਰਿਹਾ ਬਿਜਲੀ ਦੀ ਗੱਲ ਨਹੀਂ ਹੋ ਰਹੀ ਅਤੇ ਹੁਣ ਬਿਜਲੀ ਦੀ ਗੱਲ ਹੋਈ ਹੈ ਉਹ ਵੀ ਤੁਹਾਡੇ ਨਾਲ ਜੁੜਿਆ ਹੋਇਆ ਉਹ ਜਜ਼ਬਾਤੀ ਮੁੱਦਾ ਅਤੇ ਇਹ ਤੁਹਾਡੀ ਜੇਬ ਨਾਲ ਜੁੜਿਆ ਹੁੰਦਾ ਵਾਪਸ ਆ ਰਿਹਾ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਪੰਜੇ ਕੋਲ ਪੰਜਾਬ ਲਈ ਕਿਹੜੀ ਪੋਲਿਟਿਕਸ ਹੈ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ ਬਾਈ ਦੇ ਸਿਆਸੀ ਦੰਗਲ ਲਈ 21 ਚ ਕਾਂਗਰਸ ਕਿਹੜਾ ਫਾਰਮੂਲਾ ਲੱਭਣ 'ਚ ਲੱਗੇ ਮਾਲੀ ਸਾਹਿਬ ਇਹ ਸਰ ਸਵਾਲ ਤੁਹਾਡੇ ਤੋਂ ਮੈਂ ਪੁੱਛਣਾ ਜ਼ਰੂਰ ਹੈ ਮਾਲੀ ਸਾਹਿਬ ਨਵਜੋਤ ਸਿੰਘ ਸਿੱਧੂ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਵਿਚਾਲੇ 3 ਸੈਗਮੈਂਟ ਤੋਂ ਬਾਅਦ ਇਹ ਆ ਗਿਆ ਕਿ ਸਿੱਧੀ ਟੱਕਰ ਇਹੀ ਹੈ ਫਾਰਮੂਲਾ ਇੱਥੇ ਕਿਹੜਾ ਕੱਢਿਆ ਜਾ ਸਕਦਾ ਨਵਜੋਤ ਸਿੰਘ ਸਿੱਧੂ ਦੀ ਪਰਫਾਰਮੈਂਸ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਪਰਫਾਰਮੈਂਸ ਦੀ ਗੱਲ ਹੋ ਰਹੀ ਹੈ ਉਸ ਦੇ ਵਿਚਾਲੇ ਇਹ ਸਵਾਲ ਆ ਗਿਆ ਕਿ ਨਿੱਜ ਦੀ ਲੜਾਈ ਹੈ ਅਸੂਲਾਂ ਦੀ ਲੜਾਈ ਨਹੀਂ ਹੈਗੀ ਮਾਲਵੀ ਸਿੰਘ ਮਾਲੀ ਕਿ ਬਿਜਲੀ ਦੇ ਮੁੱਦੇ 'ਤੇ ਨਵਜੋਤ ਸਿੰਘ ਸਿੱਧੂ ਪਾਵਰ ਮਿਨਿਸਟਰ ਬਣ ਕੇ PPA ਰਿਵਿਊ ਕਰਵਾ ਸਕਦੇ ਸੀ ਲੋਕਾਂ ਨੂੰ ਰਾਹਤ ਦੇ ਸਕਦੇ ਸੀ ਮਾਲੀ ਸਾਹਿਬ ਪਹਿਲਾਂ ਤੁਸੀਂ ਇਹ ਸੋਚੋ ਜੀ ਇਹ ਕਹਿਣਾ ਬੜਾ ਸੌਖਾ ਹੁੰਦਾ ਤੁਸੀਂ ਪਾਰਟੀਆਂ ਦੀ ਫੰਕਸ਼ਨਿੰਗ ਦੇਖੋ ਉਹਨਾਂ ਦੀ ਇੰਦਰ ਪਾਰਟੀ ਜਮਹੂਰੀਅਤ ਦੇਖੋ ਬਦਲਾਅ ਦੇ ਫਰਕ ਦੇਖੋ ਕੀ ਕੈਪਟਨ ਸਿੰਘ ਆਪਣਾ ਅਮਰਿੰਦਰ ਸਿੰਘ ਜਦੋਂ ਆਇਆ ਕੀ ਉਹਦੇ ਆਉਣ ਨਾਲ ਕੋਈ ਫਰਕ ਨਹੀਂ ਪਿਆ ਸੀ ਲੋਕ ਕਿਉਂ ਕਹਿੰਦੇ ਸੀ ਵੀ ਜਿਹੜੀ ਪਿਛਲੀ ਕਾਰਗੁਜ਼ਾਰੀ ਹੈ ਜਿਹੜੀ ਇਹ ਉਹੀ ਜੀ ਕਾਰਗੁਜ਼ਾਰੀ ਕਰੂ ਇਸ ਕਰਕੇ ਇਹਦੇ ਭਰੋਸਾ ਕੀਤਾ ਬੰਦੇ ਦੀ ਕਾਰਗੁਜ਼ਾਰੀ ਦੀ ਕਾਰਜਸ਼ੈਲੀ ਦਾ ਫਰਕ ਹੁੰਦਾ ਬਿਲਕੁਲ ਦੂਜੀ ਗੱਲ ਜਦੋਂ ਇੱਕ ਵਾਰ ਤੁਸੀਂ ਰਜਿਸਟਰ ਕਰਤੀ ਆਪਣੀਆਂ ਪਾਲਿਸੀਆਂ ਤੁਸੀਂ ਮੰਤਰੀ ਹੋਣ ਤੋਂ ਪਹਿਲਾਂ ਇਹ ਸਾਰੇ ਮੁੱਦੇ ਕੈਬਨਿਟ ਵਿਚਾਰੇ ਗਏ ਉਹ ਰੱਦ ਕੀਤੇ ਗਏ ਉਹਦੇ ਖਾਤਰ ਲੜਾਈ ਦੇ ਦੋਵੇਂ ਤਰੀਕੇ ਨੇ ਜਾਂ ਪਾਰਟੀ ਦੇ ਅੰਦਰ ਜਾਂ ਬਾਹਰ ਉਹਨਾਂ ਨੇ ਪਾਰਟੀ ਦੇ ਅੰਦਰ ਰਹਿ ਕੇ ਲੜਨਾ ਸਿੱਖਿਆ ਇਦੋਂ ਵੱਧ ਅੱਜ ਤੱਕ ਕਿਸੇ ਨੇ ਪਾਰਟੀ ਅੰਦਰ ਰਹਿ ਕੇ ਲੜਾਈ ਦਿੱਤੀ ਹੋਵੇ ਉਹਦਾ ਨਾਂ ਜਾਂ ਉਦਾਹਰਨ ਸਾਹਮਣੇ ਲਿਆਓ ਤੇ ਫੇਰ ਜੇ ਪਾਰਟੀ ਛੱਡਦੇ ਆ ਫੇਰ ਸਿੱਧੀ ਇਹ ਆਉਂਦਾ ਵੀ ਇਹਦਾ ਰੌਲੀ ਮੁੱਖ ਮੰਤਰੀ ਦਾ ਮੁੱਦੇ ਦਾ ਬਹਾਨਾ ਨੇ ਬਿਜਲੀ ਦੇ ਮੁੱਦੇ ਤੇ ਵਾਕਆਊਟ ਕਰ ਰਿਹਾ ਬਿਜਲੀ ਦੇ ਮੁੱਦੇ ਤੇ ਬਾਹਰ ਆ ਰਿਹਾ ਬਿਜਲੀ ਦੇ ਮੁੱਦੇ ਤੇ ਮੇਰੀ ਕੈਪਟਨ ਅਮਰਿੰਦਰ ਸਿੰਘ ਨਾਲ ਵਿਰੋਧ ਹੈ ਕੀ ਇਹ ਸਵਾਲ ਨਹੀਂ ਖੜਾ ਕਰ ਸਕਦੇ ਸਿੱਧੂ ਸਾਹਿਬ ਇਹ ਸਵਾਲ ਸਾਰੀ ਦੁਨੀਆ ਜਾਣਦੀ ਹੈ ਵੀ ਉਹਦੀ ਵਿਰੋਧ ਆ ਕਿਸਾਨ ਅੰਦੋਲਨ ਦੌਰਾਨ ਜਿੰਨੇ ਉਹਨੇ ਭਾਸ਼ਣ ਕੀਤੇ ਨੇ ਵਿਧਾਨ ਸਭਾ ਚ ਕਿ ਇਹਨਾਂ ਦੇ ਉੱਤੇ ਸਾਡਾ ਵਾਈਟ ਪੇਪਰ ਆਊਗਾ ਕੀ ਵਿਧਾਨ ਸਭਾ ਨੇ ਮਤੇ ਪਾਸ ਨਹੀਂ ਕੀਤੇ ਹੋਏ ਕਿ ਸਾਨੂੰ ਬਿਜਲੀ ਦਾ ਪਾਣੀ ਦਾ ਮੁੱਲਾ ਜਿਹੜੀ ਆ ਦੂਜੀਆਂ ਸਟੇਟਾਂ ਤੋਂ ਲੈਣਾ ਚਾਹੀਦਾ ਜਿਹੜੇ ਫੈਸਲੇ ਵੀ ਹੋਏ ਹੋਏ ਨੇ ਉਹਨਾਂ ਦੇ ਕਾਰਗੁਜ਼ਾਰੀ ਕੀ ਆ ਦੂਜੇ ਵਾਅਦੇ ਜਿਹੜੇ ਕਿਸਾਨਾਂ ਦਾ
ਇੱਕ ਕਿਸਾਨ ਅੰਦੋਲਨ ਉੱਠਿਆ ਹੈ ਐਡਾ ਵੱਡਾ ਤੇ ਸਾਨੂੰ ਬੇਅਦਬੀ ਵਾਲਾ ਲੱਗਦਾ ਬਹੁਤ ਵੱਡਾ ਮੁੱਦਾ ਕਿਸਾਨਾਂ ਦੇ ਕਰਜ਼ੇ ਮਾਫੀ ਦਾ ਮੁੱਦਾ ਕਿਉਂ ਨਹੀਂ ਉੱਭਰੂਗਾ ਠੀਕ ਹੈ ਇਹ ਬੜਾ ਰੇਟਾਂ ਦਾ ਮੁੱਦਾ ਕਿਉਂ ਨਹੀਂ ਉੱਭਰੂਗਾ ਬੜਾ ਇੰਪੋਰਟੈਂਟ ਸਵਾਲ ਕੁੜੀਆਂ ਨੂੰ ਪੀਐਚਡੀ ਤੱਕ ਮੁਫਤ ਵਿੱਦਿਆ ਦੇਣੀ ਸੀ ਉਹ ਕਿਉਂ ਨਹੀਂ ਉੱਭਰੂਗਾ ਠੀਕ ਬਹੁਤ ਇੰਪੋਰਟੈਂਟ ਇਸ਼ੂ ਹੈ ਪ੍ਰਸਮਜੀਤ ਸਿੰਘ ਸਰ ਨਵਜੋਤ ਸਿੰਘ ਸਿੱਧੂ ਜਿਹੜਾ ਮੁੱਦਾ ਚੱਕਦੇ ਆ ਸਰ ਉਹਨਾਂ ਤੇ ਕੈਪਟਨ ਅਮਰਿੰਦਰ ਸਿੰਘ ਕਦੇ ਬੋਲਦੇ ਆ ਸਿੱਧੂ ਸਾਹਿਬ ਇਹ ਮੁੱਦਾ ਚੱਕਦੇ ਆ ਕਿ ਦੋਹਾਂ ਜਿਹੜੇ ਸਰਹੱਦਾਂ ਹੈਗੀਆਂ ਦੋਨਾਂ ਦੇਸ਼ਾਂ ਦੇ ਵਿਚਾਲੇ ਭਾਰਤ ਪਾਕਿਸਤਾਨ ਦੇ ਉਹ ਲਾਂਘਾ ਖੁੱਲ੍ਹਣਾ ਚਾਹੀਦਾ ਵਪਾਰ ਦੇ ਲਈ ਕੈਪਟਨ ਅਮਰਿੰਦਰ ਸਿੰਘ ਇਹਨਾਂ ਬੋਲਦੇ ਕਿਉਂ ਨਹੀਂ ਪ੍ਰਸਮਜੀਤ ਸਿੰਘ ਉਹ ਤਾਂ ਪੰਜਾਬ ਦੇ ਅਰਥਚਾਰੇ ਦੀ ਗੱਲ ਹੈ ਨਾ ਸੁਣਨ ਚ ਆਇਆ ਮੇਰੇ ਕੋਲ ਕੋਈ ਸਬੂਤ ਨਹੀਂ ਹੈ ਕਿ ਉਹ ਅਜੀਤ ਡਵਾਲ ਨੂੰ ਪੁੱਛ ਕੇ ਕੋਈ ਨਾ ਕੋਈ ਇਹੋ ਜਿਹਾ ਬਿਆਨ ਦਿੰਦੇ ਜਿਹੜੇ ਇੰਟਰਨੈਸ਼ਨਲ ਬਾਰਡਰ ਬਾਰੇ ਆ ਤੇ ਜੇ ਇਹੋ ਜਿਹਾ ਬਿਆਨ ਦੇਣਾ ਆ ਤਾਂ ਉਹ ਬੜਾ ਔਖਾ ਆ ਉਹਨਾਂ ਲਈ ਉਹ ਤੇ ਉੱਥੇ ਦੇਸ਼ ਭਗਤ ਹੋ ਜਾਂਦੇ ਆ ਉੱਥੇ ਤੇ ਐਂ ਲੱਗਦਾ ਜਿਵੇਂ ਕਿਤੇ ਨਿੱਕਰ ਪਾ ਕੇ ਬੋਲਦੇ ਹੋਣ ਤਾਂ ਇਸ ਲਈ ਇਹ ਬੜੀ ਅਫਸੋਸ ਦੀ ਗੱਲ ਹੈਗੀ ਆ ਜਿਸ ਤਰ੍ਹਾਂ ਗੁੱਡੀ ਚੜੀ ਸੀਗੀ ਨਵਜੋਤ ਸਿੰਘ ਸਿੱਧੂ ਦੀ ਇਮਰਾਨ ਖਾਨ ਦੇ ਨਾਲ ਔਰ ਉਹਦਾ ਫਾਇਦਾ ਉਠਾ ਕੇ ਇੱਧਰ ਨੂੰ ਵੀ ਗੱਲ ਤੋਰਨੀ ਚਾਹੀਦੀ ਸੀ ਜਿਹੜਾ ਸਾਡਾ ਨੁਕਸਾਨ ਸੱਭਿਆਚਾਰਕ ਤੌਰ ਤੇ ਦੋਸਤੀ ਤੌਰ ਤੇ ਪੰਜਾਬੀ ਦੀ ਸਰ ਇਹ ਤਾਂ ਪ੍ਰਸਮਜੀਤ ਸਿੰਘ ਇਹ ਤਾਂ ਫਿਰ ਅਸੂਲਾਂ ਦੀ ਲੜਾਈ ਆ ਨਾ ਇਹ ਕਿਹੜਾ ਨਵਜੋਤ ਸਿੰਘ ਸਿੱਧੂ ਨੇ ਪ੍ਰਧਾਨ ਮੰਤਰੀ ਬਣ ਜਾਣਾ ਸੀ ਪਾਕਿਸਤਾਨ ਦਾ ਜਾ ਕੇ ਇਹ ਤਾਂ ਅਸੂਲਾਂ ਦੀ ਲੜਾਈ ਆ ਨਾ ਨਹੀਂ ਨਹੀਂ ਬਿਲਕੁਲ ਮੈਂ ਤੇ ਇਹ ਗੱਲ ਕਹਿਣਾ ਨਹੀਂ ਨਹੀਂ ਉਹ ਨਹੀਂ ਬਣਨਾ ਸੀਗਾ ਉਦੋਂ ਉਸੇ ਗੱਲ ਨੂੰ ਮੇਰਾ ਖਿਆਲ ਨਵਜੋਤ ਸਿੰਘ ਸਿੱਧੂ ਨੂੰ ਵੀ ਡਟ ਕੇ ਉੱਥੇ ਧਰਨੇ ਦੇਣੇ ਚਾਹੀਦੇ ਬਾਰਡਰ ਖੋਲੋ ਕਿਉਂਕਿ ਉਦੋਂ ਕਾਫੀ ਮਾਹੌਲ ਬਣਿਆ ਸੀਗਾ ਅਸੀਂ ਵੀ ਇਸ ਗੱਲ ਦੇ ਬਿਲਕੁਲ ਹੱਕ 'ਚ ਹਾਂ ਪਰ ਕੈਪਟਨ ਅਮਰਿੰਦਰ ਸਿੰਘ ਕਦੀ ਵੀ ਖੁੱਲ੍ਹ ਕੇ ਇਸ ਗੱਲ ਨੂੰ ਨਹੀਂ ਕਰਨਗੇ ਕਿਉਂਕਿ ਉਹਨਾਂ ਨੇ ਦਿੱਲੀ ਵਾਲਿਆਂ ਨੂੰ ਵੀ ਖੁਸ਼ ਰੱਖਣਾ ਨਹੀਂ ਪ੍ਰਸਮਜੀਤ ਸਿੰਘ ਮੈਂ ਸਵਾਲ ਤੁਹਾਨੂੰ ਹੋਰ ਇੱਕ ਮਾਲੀ ਹਾਂ ਬੋਲੋ ਸਿਰਫ ਇੱਕ ਹਾਂ ਤੁਸੀਂ ਗੱਲ ਕਹਿ ਰਹੇ ਹੋ ਸਿੱਧੂ ਸਾਹਿਬ ਨੂੰ ਪਾਰਟੀ ਛੱਡ ਦੇਣੀ ਚਾਹੀਦੀ ਹੈ ਮੈਂ ਕਹਿ ਰਿਹਾ ਸਿੱਧੂ ਸਾਹਿਬ ਨੂੰ ਬਾਰਡਰ ਵਾਲੇ ਮੁੱਦੇ ਤੇ ਮੋਰਚਾ ਨਹੀਂ ਖੋਲਦੇਣਾ ਚਾਹੀਦਾ ਬਿਲਕੁਲ ਕਿਉਂ ਨਹੀਂ ਮੈਂ ਕਹਿੰਦਾ ਅੱਜ ਵੀ ਕਰਕੇ ਦੇਖਣ ਪਾਰਟੀ ਹੋਵੇ ਨਾ ਹੋਵੇ ਇਹਨਾਂ ਦੀ ਜੈ ਜੈਕਾਰ ਹੋਊਗੀ ਸਾਰੇ ਸਾਰੇ ਕਿਸਾਨ ਇਹਨਾਂ ਦੇ ਨਾਲ ਹੋਣਗੇ ਮਜ਼ਦੂਰ ਨਾਲ ਹੋਣਗੇ ਹਰ ਬੰਦਾ ਨਾਲ ਵਪਾਰੀ ਨਾਲ ਹੋਣਗੇ ਕਰਕੇ ਤੇ ਦੇਖਣ ਉੱਥੇ ਤੁਸੀਂ ਆਪਣੇ ਵਿੱਚ ਰਹਿ ਕੇ ਉਹਦੇ ਲਈ ਜੇ ਲੜੀ ਜਾਓਗੇ ਕੁਝ ਨਹੀਂ ਬਣਨਾ ਠੀਕ ਹੈ ਭੋਗਲ ਸਾਹਿਬ ਸਿੱਧੂ ਸਾਹਿਬ ਨੂੰ ਕੀ ਕਰਨਾ ਚਾਹੀਦਾ ਪਾਰਟੀ ਛੱਡ ਦੇਣੀ ਚਾਹੀਦੀ ਹੈ ਜਾਂ ਸਿੱਧੂ ਸਾਹਿਬ ਨੂੰ ਇਹੋ ਜਿਹੇ ਮੁੱਦੇ ਉਭਾਰਨੇ ਚਾਹੀਦੇ ਜਿਨ ਨਾਲ ਦੋਹਾਂ ਮੁਲਕਾਂ ਦੇ ਵਿੱਚ ਸ਼ਾਂਤੀ ਦੀ ਗੱਲ ਹੋਵੇ ਵਪਾਰ ਦੀ ਗੱਲ ਹੋਵੇ ਦੋਹਾਂ ਪੰਜਾਬਾਂ ਦੀ ਗੱਲ ਹੋਵੇ ਪੰਜਾਬ ਦੇ ਅਰਥਚਾਰੇ ਦੀ ਗੱਲ ਹੋਊਗੀ ਸਰ ਮੈਂ ਤਾਂ ਅਰਥਚਾਰੇ ਦੀ ਗੱਲ ਕਰ ਰਿਹਾ ਸਰ ਕੇਪੀ ਜੀ ਮੈਂ ਨਹੀਂ ਕਹਿੰਦਾ ਕਿ ਉਹਨਾਂ ਨੂੰ ਪਾਰਟੀ ਛੱਡਣੀ ਚਾਹੀਦੀ ਹੈ ਪਾਰਟੀ ਦੇ ਵਿੱਚ ਉਹ ਆਪਣੀ ਸਥਿਤੀ ਮਜ਼ਬੂਤ ਕਰ ਸਕਦੇ ਸੀ ਜਿਸ ਤਰ੍ਹਾਂ ਦੂਸਰੇ ਸਾਥੀਆਂ ਨੇ ਕਿਹਾ ਪ੍ਰੋਫੈਸਰ ਕੁਲਦੀਪ ਸਿੰਘ ਉਹਨਾਂ ਨੇ ਵੀ ਕਿਹਾ ਵਾਰ ਵਾਰ ਇਹ ਗੱਲ ਆਪਾਂ ਪਹਿਲਾਂ ਵੀ ਕਰਦੇ ਰਹੇ ਹਾਂ ਕਿ ਸਿੱਧੂ ਸਾਹਿਬ ਆਪਣਾ ਇੱਕ ਇਫੈਕਟਿਵ ਧੜਾ ਬਣਾਉਣ ਦੇ ਵਿੱਚ ਨਾਕਾਮਯਾਬ ਰਹੇ ਨੇ ਹਮੇਸ਼ਾ ਹੀ ਰਹੇ ਨੇ ਬੀਜੇਪੀ 'ਚ ਵੀ ਜਦੋਂ ਸੀਗੇ ਉਹਨਾਂ ਦਾ ਕੋਈ ਧੜਾ ਨਹੀਂ ਸੀਗਾ ਹੁਣ ਵੀ ਨਹੀਂ ਹੈ ਜਿਸ ਤਰ੍ਹਾਂ ਕਿਹਾ ਗਿਆ ਕਿ ਉਹ ਸ਼ਿਕਾਰ ਨੂੰ ਜਿਹੜਾ ਹੈ ਹਿਲਾ ਸਕਦੇ ਹੈ ਅੱਗੇ ਉਸ ਤੋਂ ਅੱਗੇ ਨਹੀਂ ਜਾ ਸਕਦੇ ਇਹ ਸਭ ਤੋਂ ਬੜੀ ਉਹਨਾਂ ਦੀ ਜਿਹੜੀ ਪੋਲੀਟੀਕਲ ਸਟ੍ਰੈਟੇਜੀ ਦੀ ਕਮਜ਼ੋਰੀ ਹਮੇਸ਼ਾ ਰਹੀ ਹੈ ਇਹ ਧੜਾ ਬਣਾ ਕੇ ਉਹ ਸਾਰੇ ਮੁੱਦੇ ਪਾਰਟੀ ਦੇ ਵਿੱਚ ਹੀ ਇਫੈਕਟਿਵਲੀ ਉਠਾ ਸਕਦੇ ਸੀਗੇ ਜਿਸ ਤਰ੍ਹਾਂ ਕਿਹਾ ਗਿਆ ਕਿ ਉਹ PPE ਦਾ ਜਿਹੜਾ ਰਿਵਿਊ ਹੈ ਉਸ ਮੁੱਦੇ ਨੂੰ ਜਿਹੜਾ ਹੈ ਖਾਸ ਤੌਰ ਤੇ ਕਿਉਂਕਿ ਚਲੋ ਠੀਕ ਹੈ ਪਾਕਿਸਤਾਨ ਵਾਲਾ ਮਸਲਾ ਦਿੱਲੀ ਦੇ ਨਾਲ ਜੁੜਿਆ ਹੋਇਆ ਉੱਥੇ ਅਜੀਤ ਡੋਵਾਲ ਹੈ ਕੈਪਟਨ ਅਮਰਿੰਦਰ ਸਿੰਘ ਨੇ ਆਪਣੀਆਂ ਮਜਬੂਰੀਆਂ ਸਰ ਕਰਤਾਰਪੁਰ ਲਾਂਘਾ ਵੀ ਦਿੱਲੀ ਨਾਲ ਜੁੜਿਆ ਹੋਇਆ ਨਾ ਭੋਗਲ ਸਾਹਿਬ ਕਰਤਾਰਪੁਰ ਲਾਂਘਾ ਵੀ ਦਿੱਲੀ ਨਾਲ ਜੁੜਿਆ ਹੋਇਆ ਸੀ ਨਾ ਮਸਲਾ ਉਹ ਤਾਂ ਸਾਰੇ ਕਹਿੰਦੇ ਸੀਗੇ ਕ੍ਰੈਡਿਟ ਸਿੱਧੂ ਨੂੰ ਕਿਉਂ ਦੇ ਰਹੇ ਹੋ ਤੁਸੀਂ ਨਹੀਂ ਇਹ ਠੀਕ ਹੈ ਕ੍ਰੈਡਿਟ ਉਹਨਾਂ ਨੂੰ ਮਿਲਿਆ ਉਸ ਤਰੀਕੇ ਨਾਲ ਉਹ ਕਿਉਂਕਿ ਸਾਰਾ ਸ਼ੋਅ ਉੱਥੇ ਹੋਇਆ ਕੈਪਟਨ ਜਿਹੜੇ ਇਮਰਾਨ ਖਾਨ ਹੈ ਔਰ ਜਨਰਲ ਬਾਜਵਾ ਵਾਲਾ ਸਾਰਾ ਜੋ ਉੱਥੇ ਸਾਰਾ ਕੋਈ ਥੀਏਟਰਿਕਸ ਹੋਏ ਉਹਦੇ ਨਾਲ ਉਹਨਾਂ ਨੂੰ ਮਿਲਿਆ ਲੇਕਿਨ ਮੈਂ ਮਹਿਸੂਸ ਕਰਦਾ ਕਿ ਪਾਰਟੀ 'ਚ ਰਹਿ ਕੇ ਆਪਣੀ ਸਥਿਤੀ ਉਹ ਮਜ਼ਬੂਤ ਬਣਾਉਂਦੇ ਉਹਨਾਂ ਨੇ ਆਪਣੀ ਸਥਿਤੀ ਮਜ਼ਬੂਤ ਨਹੀਂ ਬਣਾਈ ਭੋਗਲ ਸਾਹਿਬ ਮੈਂ ਮੰਨ ਲਈ ਗੱਲ ਤੁਹਾਡੀ ਕਿ ਨਵਜੋਤ ਸਿੰਘ ਸਿੱਧੂ ਨੇ ਧੜਾ ਨਹੀਂ ਬਣਾਇਆ ਸਰ ਨਵਜੋਤ ਸਿੰਘ ਨੇ ਧੜਾ ਨਹੀਂ ਬਣਾਇਆ ਤੇ ਕੈਪਟਨ ਅਮਰਿੰਦਰ ਸਿੰਘ ਇਸ ਸਟੇਟਮੈਂਟ ਕਿਉਂ ਨਹੀਂ ਦਿੰਦੇ ਸਰ ਕਿ ਦੋਹਾਂ ਪੰਜਾਬਾਂ ਦੇ ਵਿਚਾਲੇ ਇਹ ਵਪਾਰ ਹੋਣੇ ਚਾਹੀਦੇ ਆ ਦੋਹਾਂ ਮੁਲਕਾਂ ਦੇ ਵਿਚਾਲੇ ਵਪਾਰ ਹੋਣੇ ਚਾਹੀਦੇ ਆ ਪੰਜਾਬ ਦੇ ਹਾਲਾਤ ਸਰ 3 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਸਰ ਕੇਪੀ ਜੀ ਪਹਿਲਾਂ ਤਾਂ ਤੁਸੀਂ ਮੈਨੂੰ ਦੱਸੋ ਕਿ ਕੈਪਟਨ ਅਮਰਿੰਦਰ ਸਿੰਘ ਸਟੇਟਮੈਂਟ ਕਿਸ ਚੀਜ਼ ਤੇ ਦਿੰਦੇ ਆ ਉਹ ਮੀਡੀਆ ਦੇ ਸਾਹਮਣੇ ਘੱਟ ਵੱਧ ਆਉਂਦੇ ਆ ਸੈਕੰਡਲੀ ਉਹ ਕਿਉਂ ਉੱਥੇ ਦੇਣਗੇ ਜਦੋਂ ਜਿਹੜੀ ਦਿੱਲੀ ਦੀ ਸਰਕਾਰ ਜਿਹੜੀ RSS BJP ਲੌਬੀ ਹੈ ਕੈਪਟਨ ਉਹਨਾਂ ਦੀ ਪੂਰੀ ਤਰ੍ਹਾਂ ਉਹਨਾਂ ਦੇ ਜਵਾੜਿਆਂ ਦੇ ਵਿੱਚ ਹੈ ਕੈਪਟਨ ਨੂੰ ਤਾਂ ਉਹ ਦੂਸਰੇ ਦਿਨ ਜਦੋਂ ਮਰਜ਼ੀ ਉਹਨਾਂ ਦੇ ਕੇਸ ਖੋਲ ਕੇ ED ਵਾਲੇ ਔਰ ਸਿਟੀ ਸੈਂਟਰ ਵਾਲੇ ਔਰ ਦੂਸਰੇ ਖੇਲ ਕੇ ਜਦੋਂ ਮਰਜ਼ੀ ਉਹਨਾਂ ਨੂੰ ਖਰਾਬ ਕਰ ਦੇਣ ਫਿਰ ਉਹਨਾਂ ਨੇ ਉਹ ਵੀਜ਼ਾ ਲੈਣਾ ਹੁੰਦਾ ਰੂਸਾ ਆਲਮ ਦਾ ਤੇ ਕੋਈ ਕਿਉਂ ਬੋਲੂਗਾ ਉਹ ਠੀਕ ਹੈ ਪ੍ਰੋਫੈਸਰ ਕੁਲਦੀਪ ਸਿੰਘ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੀ ਇਹ ਸਾਰੀ ਲੜਾਈ ਹੈ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ ਪੰਜਾਬ ਮਸਲਾ ਨਹੀਂ ਹੈਗਾ ਦੇਖੋ ਨਿੱਜੀ ਲੜਾਈ ਨੂੰ ਜਨਤਕ ਲੜਾਈ ਬਣਾਤਾ ਜਿਹੜੀ ਗੱਲ ਮਨਜੀਤ ਸਿੰਘ ਉਹਨਾਂ ਨੇ ਕਹੀ ਹੈ ਉਹਦੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਡੇਟਾ ਅੱਜ ਦੇ ਪੰਜਾਬੀ ਟ੍ਰਿਬਿਊਨ 'ਚ ਆਇਆ ਨਿਗਾਹ ਮਾਰ ਲਓ ਕਿੰਨੀ ਪੇਮੈਂਟ ਪ੍ਰਾਈਵੇਟ ਕੰਪਨੀਆਂ ਨੂੰ ਬਿਨਾਂ ਬਿਜਲੀ ਲਏ ਕੀਤੀ ਗਈ ਹੈ ਬਹੁਤ ਵੱਡੀ ਅਮਾਊਂਟ ਹੈ
मतलब 900 करोड़ बजट रखिया सिक्स पे कमीशन च ओडी वड्डी अमाउंट प्राइवेट कंपनियां नूं मुफ्त च देती। मैं कहना भी उस मुद्दे ते पहरा इन्हें क्यों नहीं दिता जिहड़े 2017 दे वादे सी उहदे ते कांग्रेस ने परफॉर्म नहीं किया उस गल नूं क्यों नहीं टेकअप किया। तो सिर्फ से सिर्फ मुद्दा रह गया कि हाई कोर्ट ने जजमेंट देती अपना सिट दे मुद्दे ते उहनूं लै के तुसीं कैप्टन नाल लड़ाई बना ली। सो मैं ये कहना चाहुंदा कि जिहड़ी धारणा बाहर बनी आ उह है कि नवजोत सिद्धू ने अपनी जाति लड़ाई नूं जनतक बना के पेश किया। जे वाकई ही उह जनतक जनता लई लड़ना चाहुंदे सी फिर बिजली दे महकमे च रह के भी उह परफॉर्म कर सकदे सी, कांग्रेस दे अंदर रह के पार्टी कोई इंदर पार्टी ना दी कोई चीज हुंदी है उत्थे कैप्टन दे सामने सिद्धू ने यह मुद्दे किन्ने क्रेज कीते कदे यह गल साडे सामने नहीं आई। राजवीर सिद्धू साहब दा तां स्टाइल यह है कि बाहर आके शहरों शहरी करते हैं पार्टी अंदर तरीज नहीं करते। सो इस करके तुसीं जिन्हों कहने ना पंजाब यू आर प्लेइंग टू द गैलरी है जी ते तुसीं मैनूं दस दो ना जिहड़े मुद्दे उन्हां ने अज रेज कीते ते कल उहनूं भुल जांदे ने जिहड़ा कल रेज कीता उहनूं परसों भुल जांदे ने, कोई पैरा दित्ता किसे मुद्दे ते मैनूं तां नज़र नहीं आउंदा। माली साहब एक आखरी कमेंट तुहाडा चाहीदा। माली साहब सिद्धू साहब नूं पता नहीं फील्डिंग कित्थे सजानी है, सिद्धू साहब एक जगह ते खड़े आ बाकी जगह खाली पई आ, सर उह क्रिकेट खेडदे रहे आ। माली साहब मैं तां इह कहूंगा सर एक रूम है ना जिहड़ा रूम मिल जांदा जदों बैट्समैन नूं, सर उह कितों वी बॉल कढ सकदा फिर। माली साहब चिट्ठियां लिखियां बार बार चिट्ठियां लिखियां फिर ओपन गल कही इस तो बाद की होर समा दिता जांदा जी। हुण मीटिंगां होईयां ने जदों ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਪਾਰਟੀ ਦੇ ਵਿੱਚ ਧੜਾ ਬਣਾਉਣ ਲਈ ਲੜਨਾ ਚਾਹੀਦਾ ਕਿ ਵਿਚਾਰਾਂ ਦੀ ਲੜਾਈ ਲੜਨੀ ਚਾਹੀਦੀ ਆ। ਤੁਸੀਂ ਵਿਚਾਰਾਂ ਦੀ ਲੜਾਈ ਆ, ਸਿੱਧੂ ਨੇ ਕਿਸੇ ਨੂੰ ਕਿਹਾ ਕਿ ਮੇਰੇ ਵਿਚਾਰ ਦੀ ਹਮਾਇਤ ਨਾ ਕਰੋ ਤੁਸੀਂ ਕਿਹਾ ਧੜਾ ਬਣਾਉਣਾ ਚਾਹੀਦਾ ਪਾਰਟੀ ਚ। ਮਾਲੀ ਸਾਹਿਬ ਮਾਲੀ ਸਾਹਿਬ ਮਾਲੀ ਸਾਹਿਬ ਤੁਹਾਡੀ ਗੱਲ ਮੰਨ ਲਈ ਮਾਲੀ ਸਾਹਿਬ ਵਿਚਾਰ ਆ ਮਾਲੀ ਮਾਲੀ ਸਾਹਿਬ ਤੁਹਾਡੀ ਗੱਲ ਮੰਨ ਲਈ ਮਾਲੀ ਸਾਹਿਬ ਵਿਚਾਰਾਂ ਦੀ ਲੜਾਈ ਆ ਸਰ ਵਿਚਾਰਾਂ ਦੀ ਲੜਾਈ ਲੜਨ ਵਾਸਤੇ ਵੀ ਕੋਈ ਬੰਦਾ ਪਿੱਛੇ ਚਾਹੀਦਾ ਨਾ, ਧੜਾ ਬਣਾਉਣਾ ਲੋੜ ਵੀ ਹੋ ਸਕਦੀ ਹੈ। ਮਾਲੀ ਸਾਹਿਬ ਵਿਚਾਰਾਂ ਦੀ ਲੜਾਈ ਵਿਚਾਰਾਂ ਦੇ ਆਧਾਰ ਤੇ ਨਹੀਂ ਜੀ, ਜ਼ਾਤੀ ਰੀਅਲ ਪੋਲਿਟਿਕਸ ਹੈ ਉਹ ਤਾਂ ਆਪਣੇ ਪਰਸਨਲ ਇੰਟਰਸਟ ਨੂੰ ਹੈ, ਵਿਚਾਰ ਇਹਨਾਂ ਪਾਰਟੀਆਂ 'ਚ ਕਿੱਥੇ ਨੇ ਜੀ। ਨਹੀਂ ਕਿਹੜਾ ਬਲੂਪ੍ਰਿੰਟ ਪੰਜਾਬ ਲਈ ਨਹੀਂ ਤੋਰਿਆ ਫਿਰਦਾ, ਸਾਨੂੰ ਦੱਸ ਦਿਓ ਨਾ। ਡੈਮੋਕ੍ਰੇਸੀ ਹੋਣੀ ਚਾਹੀਦੀ ਆ, ਜਿਹੜਾ ਬਲੂਪ੍ਰਿੰਟ ਉਹ ਪੰਜਾਬ ਲਈ ਲੈ ਆ ਤੁਰ ਆਦਰਸ਼ਵਾਦੀ ਗੱਲਾਂ ਸਾਰੀਆਂ ਹੋਣੀਆਂ ਚਾਹੀਦੀਆਂ ਪਰ ਅਫਸੋਸ ਤੇ ਇਹੀ ਹੈ ਕਿ ਨਹੀਂ ਹੈ, ਸਾਨੂੰ ਦੱਸ ਦਿਓ। ਨਹੀਂ ਨਹੀਂ ਇਹ ਪਹਿਲਾਂ ਹੈਗੀਆਂ ਸੀ ਜੀ, ਦੇਖੋ ਤੁਸੀਂ ਇਹ ਖਤਮ ਹੋਈਆਂ ਨੇ ਲਗਾਤਾਰ, ਵਿਧਾਨ ਸਭਾ ਦੇ ਇਜਲਾਸ ਖਤਮ ਹੋ ਗਏ, ਪਾਰਟੀਆਂ ਦੀਆਂ ਮੀਟਿੰਗਾਂ ਖਤਮ ਹੋ ਗਈਆਂ, ਸੀਐਲਪੀ ਦੀਆਂ ਮੀਟਿੰਗਾਂ ਖਤਮ ਹੋ ਗਈਆਂ। ਤੁਸੀਂ ਮੀਟਿੰਗਾਂ ਜਿਹੜੀਆਂ ਕਰਦੇ ਹੋ ਆਪਣੇ ਗੁੱਟਾਂ ਦੀਆਂ ਕਰਦੇ ਹੋ, ਕਦੇ ਉਹਦੀ ਕਦੇ ਉਹਦੀ, ਕਿਹੜੇ ਜਥੇਬੰਦਕ ਤਰੀਕੇ ਨਾਲ ਕਿਹੜੀਆਂ ਮੀਟਿੰਗਾਂ ਕੀਤੀਆਂ। ਮਾਲੀ ਸਾਹਿਬ ਇਸੇ ਕਰਕੇ ਤੇ ਕਹਿੰਦੇ ਆ ਕਿ ਨਵੀਂ ਮੂਵਮੈਂਟ ਆਵੇ ਇਹਦੇ ਵਿੱਚ ਰਹਿ ਕੇ ਕੁਛ ਨਹੀਂ ਹੋਣਾ, ਸੜ ਗਿਆ ਸਾਰਾ ਕੁਝ, ਇਹਦਾ ਸਿੱਧੂ ਦਾ ਕੁਛ ਉੱਥੇ ਵਿਚਾਰ ਜਿਹੜੇ ਆ ਉਹ ਨਹੀਂ ਕਿਸੇ ਕਿਸਮ ਨਾਲ। ਚਲੋ ਬਹੁਤ ਬਹੁਤ ਧੰਨਵਾਦ ਨਵੀਂ ਲਿਆਉਣ ਲਈ ਵੀ ਯਤਨ ਕਰਨੇ ਚਾਹੀਦੇ ਨੇ ਤੇ ਕੋਈ ਦੋ ਰਾਮਾਂ ਨਹੀਂ। ਚਲੋ ਪਰ ਜਿਹੜੀ ਪਾਰਟੀ ਤੇ ਜੋ ਹਾਂ ਪੱਖੀ ਵਿਚਾਰ ਆ ਚੰਗਾ ਆਉਂਦਾ ਚਾਹੇ ਉਹ ਸਿੱਧੂ ਆ ਜਾਂ ਹੋਰ ਆ, ਸਿੱਧੂ ਸਾਹਿਬ ਤੁਹਾਨੂੰ ਪਸੰਦ ਨਹੀਂ, ਕੈਪਟਨ ਸਾਹਿਬ ਪਸੰਦ ਆ ਸਰ, ਕੈਪਟਨ ਸਾਹਿਬ ਕੋਲੇ ਵਿਚਾਰ ਹੈਗੇ ਆ ਕੈਪਟਨ ਸਾਹਿਬ ਨੇ ਕੰਮ ਕਰਤੇ। ਮੈਂ ਕੈਪਟਨ ਸਾਹਿਬ ਨੂੰ ਬਿਲਕੁਲ ਡਿਫੈਂਡ ਨਹੀਂ ਕੀਤਾ, ਮੈਂ ਗੱਲ ਕਰ ਰਿਹਾ ਕਿ ਮੈਨੂੰ ਇਹ ਦੱਸ ਦਿਓ ਕਿ ਸਿੱਧੂ ਸਾਹਿਬ ਕਿਹੜਾ ਬਲੂਪ੍ਰਿੰਟ ਪੰਜਾਬ ਲਈ ਲਈ ਕਰਦੇ ਨੇ। ਠੀਕ ਹੈ, ਪ੍ਰੋਫੈਸਰ ਕੁਲਦੀਪ ਸਿੰਘ, ਪ੍ਰੋਫੈਸਰ ਕੁਲਦੀਪ ਸਿੰਘ ਜਿਹਦੇ ਹੁੰਦਿਆਂ ਹੋਇਆ, ਪ੍ਰੋਫੈਸਰ ਕੁਲਦੀਪ ਸਿੰਘ ਜਿਹਦੇ ਹੁੰਦਿਆਂ ਹੋਇਆ ਕਾਂਗਰਸ ਦੇ ਅੰਦਰ ਉਹ ਕੈਪਟਨ ਸਾਹਿਬ ਨੂੰ ਰਿਪਲੇਸ ਕਰ ਸਕਦੇ ਹੁਣ, ਕਿ ਆਹ ਗੱਲ ਇਹ ਸਿੱਧੂ ਦੀ ਆ। ਨਹੀਂ ਨਹੀਂ ਇੱਕ ਮਿੰਟ ਪਲੀਜ਼, ਇੱਕ ਮਿੰਟ, ਮੈਨੀਫੈਸਟੋ ਸਿੱਧੂ ਦਾ ਜਿਹੜੇ ਵਾਅਦੇ ਆ ਸਿੱਧੂ ਦੇ ਆ। ਠੀਕ ਹੈ ਮਾਲੀ ਸਾਹਿਬ, ਪਰ ਮਾਲੀ ਸਾਹਿਬ ਪਹਿਲ ਤੋਂ ਉਹਨਾਂ ਨੇ ਕੀਤੀ ਹੈ ਨਾ। ਇੱਕ ਮਿੰਟ ਪੋਗਲ ਸਾਹਿਬ ਮੈਨੂੰ ਇਹ ਦੱਸੋ ਸਰ, ਕੈਪਟਨ ਅਮਰਿੰਦਰ ਸਿੰਘ ਨੇ ਕੰਮ ਨਹੀਂ ਕੀਤੇ, ਸਿੱਧੂ ਸਾਹਿਬ ਨੇ ਸਵਾਲ ਨਹੀਂ ਕੀਤੇ, ਤੇ ਸਰ ਚਿਹਰਾ ਕਿਹੜਾ ਹੋਣਾ ਚਾਹੀਦਾ ਕਾਂਗਰਸ ਦਾ? ਪੋਗਲ ਸਾਹਿਬ ਤੀਜਾ ਬੰਦਾ ਦੱਸ ਦਿਓ, ਚਿਹਰੇ ਤੋਂ ਬਗੈਰ ਨਹੀਂ ਲੜਾਈ ਲੜੀ ਜਾ ਸਕਦੀ ਆ, ਤੁਸੀਂ ਲੜੋ ਪ੍ਰੋਗਰਾਮਾਂ ਤੇ ਲੜੋ। ਫਿਰ ਉਹ ਮਾਲੀ ਸਾਹਿਬ ਵਿਚਾਰ ਹੀ ਕਹਿ ਰਹੇ ਆ, ਮਾਲੀ ਸਾਹਿਬ ਵਿਚਾਰ ਕਹਿ ਰਹੇ ਹੋ, ਤੁਸੀਂ ਵਿਚਾਰਾਂ ਤੋਂ ਉਲਟ ਚੱਲਦੇ ਪਏ ਬ੍ਰਾ ਸਮਜੀਤ ਸਿੰਘ, ਹੁਣ ਤੁਸੀਂ ਕਹਿੰਦੇ ਵਿਚਾਰਾਂ ਦੀ ਲੜਾਈ ਹੋਣੀ ਚਾਹੀਦੀ ਆ। ਕੇਪੀ ਜੀ ਇਹ ਚੀਜ਼ ਬੜੀ ਲੁਬਾਣੀ ਹੈ ਕਿ ਵਿਚਾਰਾਂ ਤੇ ਲੜਾਈ ਜਾ ਸਕੇ, ਲੇਕਿਨ ਪ੍ਰੋਫੈਸਰ ਮਨਜੀਤ ਸਿੰਘ ਤੇ ਪ੍ਰੋਫੈਸਰ ਕੁਲਦੀਪ ਸਿੰਘ ਮੇਰੇ ਨਾਲ ਜ਼ਿਆਦਾ ਜਾਣਦੇ ਨੇ ਕਿ ਸਾਡੇ ਜਿਹੜੇ ਥਰਡ ਵਰਲਡ ਕੰਟਰੀਜ਼ ਨੇ
ਉੱਥੇ ਵਿਚਾਰ ਔਰ ਮੈਨੀਫੈਸਟੋ ਉਨੀ ਅਹਿਮੀਅਤ ਨਹੀਂ ਰੱਖਦੇ ਜਿਹੜਾ ਲੀਡਰਸ਼ਿਪ ਦਾ ਫੇਸ ਹੈਗਾ। ਚਲੋ ਬਹੁਤ ਧੰਨਵਾਦ ਭੋਗਲ ਸਾਹਿਬ ਤੁਹਾਡਾ, ਭੋਗਲ ਸਾਹਿਬ ਬਹੁਤ ਧੰਨਵਾਦ, ਪ੍ਰੋਫੈਸਰ ਕੁਲਦੀਪ ਸਿੰਘ ਤੁਹਾਡਾ ਬਹੁਤ ਧੰਨਵਾਦ, ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਪ੍ਰੋਫੈਸਰ ਮਨਜੀਤ ਸਿੰਘ ਤੇ ਪ੍ਰੋਫੈਸਰ ਕੁਲਦੀਪ ਸਿੰਘ ਤੁਹਾਡਾ ਬਹੁਤ ਧੰਨਵਾਦ, ਸਾਰੇ ਮਾਣਾਂ ਦਾ ਬਹੁਤ ਧੰਨਵਾਦ ਕੀਤਾ। ਅਸੀਂ ਪੰਜ ਫਾਰਮੂਲੇ ਰੱਖੇ ਸੀਗੇ ਜਿਹਦੇ ਵਿੱਚ ਮੰਥਨ ਚੱਲ ਰਿਹਾ, ਪਰ ਉਹਨਾਂ ਫਾਰਮੂਲੇ ਦੇ ਵਿਚਾਲੇ ਇੱਕ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਲੜਾਈ 2022 ਦੇ ਵਿੱਚ ਇਹ ਤਿਆਰ ਕੀਤੀ ਜਾ ਰਹੀ ਹੈ ਕਿ 2022 ਵਿੱਚ ਕੈਪਟਨ ਨਹੀਂ ਤਾਂ ਹੋਰ ਕੌਣ। ਵੈਸੇ ਕਹਿੰਦੇ ਆ ਕੈਪਟਨ ਨੇ ਪਰਫਾਰਮ ਨਹੀਂ ਕੀਤਾ, ਸਵਾਲ ਇਹ ਵੀ ਕੀਤਾ, ਸਿੱਧੂ ਨੇ ਸਵਾਲ ਨਹੀਂ ਕੀਤੇ ਗਏ, ਪਰ ਪੰਜਾਬ ਕਾਂਗਰਸ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਅਸੀਂ ਉਹ ਵਿਚਾਰਾਂ ਦੀ ਲੜਾਈ ਨੂੰ ਅੱਗੇ ਵਧਾਈਏ ਜਾਂ ਇਹ ਵਿਵਾਦ ਮੁਕਾਈਏ ਜਾਂ ਅਸੀਂ ਇਹ ਲੋਕਾਂ ਨੂੰ ਦੱਸੀਏ ਕਿ ਅਸੀਂ ਤੁਹਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਸਕੇ। ਇਹ ਪੰਜ ਫਾਰਮੂਲਿਆਂ 'ਤੇ ਪੰਜਾਬ ਬੈਠਕਾਂ ਕਰਦਾ ਪਿਆ, ਪੋਲੀਟਿਕਸ ਪੰਜਾਬ ਲਈ ਕਿਹੜੀ ਤਿਆਰ ਹੋ ਰਹੀ ਹੈ ਪਤਾ ਨਹੀਂ, ਪਰ ਇਹਨਾਂ ਸਾਰੇ ਮੁੱਦਿਆਂ 'ਚੋਂ ਹਜੇ ਤੱਕ ਮੈਨੂੰ ਇਹ ਲੱਗਦਾ ਪੰਜਾਬ ਬਾਹਰ ਹੈ। ਬਹੁਤ ਧੰਨਵਾਦ।